ਕੁਝ ਸੁਣਿਆ ਈ ਕੀ ਹੀਰੇ ਤੇ ਮੋਤੀ ਦੇ ਮੁਕਾਬਲੇ ਵਿਚ ਨੰਬਰਦਾਰ ਸ਼ੇਰ ਖਾਨ ਦੇ ਪੁੱਤਰ ਆ ਰਹੇ ਨੀ ਓਏ ਸੱਚ ਕਿਆ ਹੈ ਬਈ ਸੱਚ ਕਿਆ ਹੈ ਔਰ ਨੰਬਰਦਾਰ ਸ਼ੇਰ ਖਾਨ ਦੇ ਪੁੱਤਰ ਵੀ ਬੁਲਾਵਾ ਨੇ ਬੁਲਾਵਾ ਦਰਿਆ ਰੁਕ ਜਾਂਦੇ ਨੇ ਐ ਨੰਬਰਦਾਰ ਕਿਹੜੇ ਬਾਗ ਦੀ ਮੂਲੀ ਏ ਵੇ ਹੀਰੇ ਦਾ ਸਿਰ ਤੇ ਪਹਾੜ ਡਿੱਗਣ ਨਾਲ ਵੀ ਨੀਵਾਂ ਨਹੀਂ ਹੋ ਸਕਦਾ ਪਰ ਨੰਬਰਦਾਰ ਦੇ ਪੁੱਤਰ ਉਸ ਜਵਾਨ ਦਾ ਕੀ ਵਿਗਾੜ ਸਕਦੇ ਨੇ ਵੇ ਮੋਤੀ ਦੀ ਚਮਕ ਵੇਖ ਕੇ ਤੇ ਸੂਰਜ ਵੀ ਮੂਲ ਗੋ ਲੈਂਦਾ ਹੀਰੇ ਤੇ ਮੋਤੀ ਦੇ ਖਿਲਾਫ ਸਿਰ ਚੁੱਕਣ ਵਾਲਿਆਂ ਨੂੰ ਐਡੀ ਜ਼ੋਰ ਦੀ ਚੰਡ ਮਾਰਨ ਵਾਲੀ ਦਾ ਨਾ ਮੈਂ ਪੁੱਛ ਸਕਦੀ ਰਹਿੰਦੀ ਉੱਚੇ ਪਿੰਡਾਂ ਲੋਕੀ ਮੈਨੂੰ ਸ਼ਾਦੋ ਤੇ ਮੋਤੀ ਭੈਣ ਕਹਿੰਦੇ ਆਹਾ ਤੇ ਫਿਰ ਸੋਚਣੀ ਕਿ ਆ ਗਿੱਲੇ ਲੱਗਾ ਲਓ ਬਈ ਸੱਜਣੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਸਾਲ ਇਸ ਮੈਦਾਨ 'ਚ ਜਵਾਨ ਆਪਣੀ ਬਾਹਾਂ ਦਾ ਜ਼ੋਰ ਵਿਖਾਉਂਦੇ ਨੇ ਤੇ ਜਿਹੜਾ ਜਵਾਨ ਇਹ ਮੁਕਾਬਲਾ ਜਿੱਤ ਜਾਏ ਸਾਰੇ ਪਿੰਡ ਵਾਲੇ ਉਹਨੂੰ ਸਭ ਤੋਂ ਵੱਧ ਤਾਕਤਵਰ ਤੇ ਬਹਾਦਰ ਜਵਾਨ ਮੰਨਦੇ ਨੇ ਤੇ ਇਸ ਸਾਲ ਇਸ ਮੁਕਾਬਲੇ 'ਚ ਕੰਗਨਪੁਰ ਦੇ ਨੰਬਰਦਾਰ ਸ਼ੇਰ ਖਾਨ ਦੇ ਦੋ ਪੁੱਤਰ ਹਕਮ ਖਾਨ ਤੇ ਕਾਸਮ ਖਾਨ ਆ ਰਹੇ ਨੇ ਮੈਂ ਉਮੀਦ ਰੱਖਦਾ ਵਾਂ ਕਿ ਇਹ ਮੁਕਾਬਲਾ ਤੁਹਾਨੂੰ ਮੁੱਤਾ ਯਾਦ ਰਹੇਗਾ ਓਏ ਸੱਟ ਜ਼ੋਰ ਦੀ ਮਾਰ ਢੋਲਦੇ ਹੋ ਸ਼ੇਖਾ ਸਾਡੇ ਨਿੱਕਿਆ ਨੰਬਰਦਾਰਾਂ ਦੀ ਅੱਖਾਂ ਵਿੱਚ ਜਰਾ ਮਸਤੀ ਆਵੇ ਆਪਣੇ ਆਪ ਲੈ ਵੇਖ ਐ ਲੱਗਦਾ ਜੀ ਮੁੱਛਾਂ ਵਾਲਾ ਸੁਰਮਚੂ ਹੁੰਦਾ ਤੌਬਾ ਜੀ ਸ਼ਿਕਾਰੀ ਕੁੱਤੀ ਹੁੰਦੀ ਹੈ ਇੱਧਰ ਤੇ ਵੇਖ ਟੁੱਟਿਆ ਘਬਰਾਟਾ ਟੁੱਟਿਆ ਨਾਲੇ ਪਾਣੀ ਹੁੰਦੀ ਹੈ ਬਹੁਤ ਜਰਾ ਵਰਗਾ ਮੂੰਹ ਤੇਰਾ ਸੁਬਾਨ ਲੱਗਦਾ ਉੱਤੋਂ ਡਿੱਗ ਪੈਗਾ ਉਧਰ ਵੇਖ ਸਾਡੇ 11 ਦੀਆਂ ਆਉਣੀਆਂ ਚਾਲੀ ਤੋਂ ਥੱਲੇ ਲੈ ਕੇ ਵੇਖ ਆਹ ਵੇਖ ਯਾਰ ਹੀਰਿਆ ਹਾਂ ਇੱਥੇ ਤੇ ਮੈਨੂੰ ਕੋਈ ਲੜਨ ਵਾਲਾ ਨਜ਼ਰ ਹੀ ਨਹੀਂ ਆ ਰਿਹਾ ਉਹ ਮੋਤੀ ਇਹ ਬਲੂੰਗੜੇ ਜੋ ਖਲੋਤੇ ਨੇ ਸਾਹਮਣੇ ਇਹਨਾਂ ਕੀੜੀਆਂ ਨਾਲ ਲੜਨਾ ਹੈ ਜਵਾਨੀਆਂ ਮਾਣੇ ਉਹ ਯਾਰ ਸਮਝ ਲੈ ਕੇ ਬਸ ਇਹਨਾਂ ਬਾਲਾਂ ਨਾਲ ਹੀ ਅੱਜ ਮੁਕਾਬਲਾ ਕਰਨਾ ਹੈ ਜੇ ਇਹਨਾਂ ਬਾਲਾਂ ਨਾਲ ਲੜਨਾ ਹੈ ਨਾ ਤੇ ਫਿਰ ਇੰਜ ਕਰਨੇ ਆ ਇਹਨਾਂ ਬਾਲਾਂ ਨੂੰ ਇਸ ਮੇਲੇ ਵਿੱਚੋਂ ਪਾਈਆ ਪਾਈਆ ਜਲੇਬੀਆਂ ਲੈ ਕੇ ਦੇਣੇ ਆ ਆਪ ਹੀ ਖੁਸ਼ ਹੋ ਕੇ ਘਰ ਤੁਰ ਜਾਣਗੇ ਓਏ ਡਾਂਗ ਲੈ ਕੇ ਸਾਹਮਣੇ ਤੇ ਆਓ ਵੱਡੇ ਸੂਰਮਿਓ ਤੁਹਾਨੂੰ ਪਤਾ ਲੱਗੇ ਜ਼ਮੀਨ 'ਚ ਕਿਹੜਾ ਭੁਚਾਲ ਆਇਆ ਹੈ ਓਏ ਇਹ ਤੇ ਬੋਲਦੇ ਵੀ ਨਹੀਂ ਜੀ ਰਿਹਾ ਓ ਯਾਰ ਇਹ ਕਿਉਂ ਭੁੱਲ ਗਿਆ ਮੋਤੀ ਦੀਵਾ ਪੁੱਜਣ ਤੋਂ ਪਹਿਲਾਂ ਇਸੇ ਤਰ੍ਹਾਂ ਟੱਪ ਟੱਪ ਕਰਦਾ ਮੱਖੀਆਂ ਨੂੰ ਉਸ ਬੈਠੇ ਹੋਏ ਵੱਡੇ ਮੱਛਰ ਦੇ ਪੈਰਾਂ ਥੱਲੇ ਸੁੱਟ ਕੇ ਹੁਣੇ ਹਨ ਓਏ ਨਹੀਂ ਉਹ ਮੋਤੀ ਨਹੀਂ ਤੂੰ ਬਹਿ ਕੇ ਤੇ ਸਿਗਰਟ ਲਾ ਤੇ ਇਹਨਾਂ ਕਾਲੀਆਂ ਚਿੱਟੀਆਂ ਪੇਡਾਂ ਨੂੰ ਵੇਖਾਂ ਮੈਂ ਮੈਦਾਨ ਚੋਂ ਕੱਢਣਾ ਕਿਸ ਤਰ੍ਹਾਂ ਵਾ ਫਿਰ ਮੇਰਾ ਸਰਗਟ ਮੁੱਕਣ ਤੋਂ ਪਹਿਲਾਂ ਪਹਿਲਾਂ ਇਹ ਮੈਦਾਨ ਸਾਫ਼ ਹੋਣਾ ਚਾਹੀਦਾ ਓਏ ਤੂੰ ਕਸ਼ਤੇ ਲਾ
तेरा पहला सूटा मुकर तो पहला पहला वेखिया मैदान चो बाहर जाते किस तरह ने। ओए शेखा मारा टोल ते सट। सदके जावा ओ तेरी इस गलतों ते मैं तेरा आशका जवानिया माने। मानी कर दिए निक्की कीड़ी आउट के मेरे कोल बह जा ते जवाना दा मुकाबला देख। ओ बरात वड्डा सान ओए मैं तैनू मौलवी बन के समझा रहा ते तू सूर बन के मैनू अखा वखा रहा है। तैनू अपनी इज्जत नहीं पछदी ते फिर कर दिया तैनू बेइज्जत। यारी
ਸਿੱਖੀਏ ਦੋਵਾਂ ਕੋਲੋਂ ਸੁੱਚੀਏ ਸਾਡੀਆਂ ਗਵਾਓ ਯਾਰੀ ਟੁੱਟੇ ਨਾ ਬੇਲੀਆ ਤੂੰ ਮੇਰੀ ਜਾਨ ਰੱਖੀ ਯਾਰੀਆਂ ਦਾ ਮਾਣ ਯਾਰੀ ਟੁੱਟੇ ਨਾ ਬੇਲੀਆ ਖਲੋ ਗਏ ਰੱਬ ਦੀ ਰਹਿਮਤ ਨਾਲ ਸਾਡੀ ਯਾਰੀ ਦੇ ਮਿਸਾਲ ਤੂੰ ਮੇਰੀ ਜਾਨ ਰੱਖੀ ਯਾਰ ਦਾ ਮਾਣ ਯਾਰੀ ਟੁੱਟੇ ਨਾ ਵੇਲੀਆ ਚਨਾਬ ਯਾਰੀ ਟੁੱਟੇ ਨਾ ਬੇਲੀਆ ਜਿਨ੍ਹਾਂ ਫੁੱਲਾਂ ਤੇ ਤੇਰੇ ਵਰਗੇ ਦਰਖਤ ਦੀ ਛਾਂ ਹੋਵੇ ਮਾਂ ਉਹਨਾਂ ਨੂੰ ਤੇ ਦੁਪਹਿਰ ਦੀ ਧੁੱਪ ਵੀ ਕੁਝ ਨਹੀਂ ਕਹਿ ਸਕਦੀ ਪਰ ਤੈਨੂੰ ਕਿਵੇਂ ਪਤਾ ਲੱਗਾ ਕਿ ਮੁਕਾਬਲਾ ਅਸੀਂ ਜਿੱਤ ਕੇ ਆਏ ਹਾਂ ਜਾਨੀਆ ਮਾਂ ਮਾਂ ਵੇ ਪੁੱਤਰ ਮਾਂ ਕੋਲੋਂ 100 ਕੋਸ ਦੂਰ ਵੀ ਹੋਵੇ ਤੇ ਮਾਂ ਨੂੰ ਫੇਰ ਵੀ ਪਤਾ ਹੁੰਦਾ ਕਿ ਉਹਦੇ ਪੁੱਤਰ ਕਿੰਨੇ ਕੁ ਖੁਸ਼ ਨੇ ਮਾਂ ਤੂੰ ਵਾਇਰਲੈਸ ਲਵਾਈ ਮੂੰਹ ਨੂੰ ਲਗਾਮ ਪਾਏ ਨਹੀਂ ਤੇ ਇਸ ਡਾਂਗ ਤੇ ਚੁੱਕ ਕੇ ਕੰਧੋਂ ਬਾਹਰ ਸੁੱਟ ਦਿਆਂਗਾ ਮੀਆਂ ਮਿੱਠੂ ਨੂੰ ਮੈਂ ਮੀਆਂ ਮਿੱਠੂ ਆ ਕੋਈ ਸੱਪ ਨਹੀਂ ਜਿਹੜਾ ਵਲੇਟ ਕੇ ਬਾਹਰ ਸੁੱਟ ਦਿਆਂਗਾ ਮਿੱਠੂ ਜੀ ਮਾਂ ਜੀ ਆ ਪੁੱਤਰਾ ਤੁਸੀਂ ਬੈਠੋ ਮੈਂ ਤੁਹਾਡੇ ਲਈ ਲੱਡੂ ਲੈ ਕੇ ਆਂ ਆ ਜਾਓ ਬਹਿ ਜਾਓ ਵਾਹ ਰੇ ਵਾਹ ਲਓ ਵੀ ਵਾਜੇ ਵਾਲੇ ਬੈਠੋ ਤੁਸੀਂ ਇੱਥੇ ਤੇ ਮੈਂ ਪਿੰਡ ਚੋਂ ਮੁਬਾਰਕਾਂ ਲੈ ਆਵਾਂ ਓਏ ਮੁਬਾਰਕਾਂ ਹੀ ਲਵੀ ਕਿੱਥੇ ਪੈਸੇ ਮੰਗਣਾ ਨਾ ਸ਼ੁਰੂ ਕਰ ਦੇਵੀ ਜਿਹੜਾ ਮੱਲਾ ਤੂੰ ਮੰਗਣਾ ਹੈ ਨਾ ਉਹ ਛੱਡ ਦਿਆਂ ਬੜਾ ਸ਼ਰਾਰਤੀ ਵੇ ਇਹ ਮਿੱਠੂ ਕਿੱਥੇ ਗਿਆ ਚੋਰੀ ਕਾਂ ਉਹ ਮਾਂ ਜੀ ਪਿੰਡ 'ਚ ਆਪਣੇ ਟੋਰ ਵਿਖਾਣ ਗਿਆ ਉਹਨੂੰ ਬੜਾ ਸ਼ੌਕ ਹੈ ਚੌੜਿਆ ਹੋ ਕੇ ਟੁਰਨ ਦਾ ਚੌੜਾ ਹੋ ਕੇ ਕੀ ਰੱਬ ਨੇ ਉਹਨੂੰ ਬਣਾਇਆ ਹੀ ਚੌੜਾ ਹੈ ਵੇ ਛੱਡੋ ਸੁ ਇਹ ਲੱਤ ਸੀ ਲੱਡੂ ਖਾਓ ਮਾਂ ਤੇਰਾ ਮੇਰੇ ਨਾਲ ਇੰਨਾ ਪਿਆਰ ਵੇਖ ਕੇ ਤੇਰੀ ਕਸਮ ਮੈਨੂੰ ਆਪਣੀ ਸੱਕੀ ਮਾਂ ਭੁੱਲ ਜਾਂਦੀ ਹੈ ਪੁੱਤਰ ਵੇ ਤੁਸੀਂ ਕਿਹੜੀਆਂ ਗੱਲਾਂ ਪੈ ਗਏ ਮਾਂ ਜੀ ਲੈ ਮੋਤੀ
लड्डू खा यार। पहला तू खा। ओहो तू पहला खा। हाँ पहला तू। चले नहीं करने के दोवे खाने जबरदस्ती लै गई है होनी है कमली जी क्यों हो गया अब्बा कुछ नहीं थी है कुछ नहीं वही लाड लिए तू आ गई है ऐसे हूं चलने माफ करी थी है ऐसे तेरा हाथ से मैं दे ना के तू तो डोली नहीं बिठा सके ए की वजह गल कर रहे अब्बा तेनो सत्ते खैरा ने मैं किंग जी नु लेके होने आनी हूं तुझे नहीं सानू साडे रब ने याद किया ऐसे को मुंह मोड़ के मुनकर नहीं होना चाहते थी मुबारक भाई मुबारक चाचा हज ते जा रहे हैं हज ते नहीं इस दुनिया छड़ जाना वेला आ गया मोती पुत्रा की हो गया चाचा इन्नी जिन्नी तकलीफ नाल तू घबरा गया जवानिया माने हां मैं तेनू अपनी कंध ते बिठा के हकीम को ले चला मैं घबराया तो नहीं पर जिन्ना प्यो दियां कर्ज जवान हो प्यो प्यो लंबे सफर से तुर जान इस तो बाद होर दुख की है चाचा साढ़े तेदा साढ़े बगैर इस दुनिया में कोई नहीं मोती पुत्रा से तरस खा के भरा भर के शाद के सिर ते हाथ रख देवे तो साढ़ा सफर आसानी ना हो जाए यार नहीं अब्बा मैं तेन नहीं मरन देंगी मैं तेन नहीं मरन देंगी अब्बा वैसे साधो मेरी पहले सी चाचा परस तुम बात सारी दुनिया देखेगी कि मोती अपनी मुंह बोली पहन दे सिर दे छां की भी करता है शुक्र है हम तो लीला ला है ला इल्ला मोहम्मद जो भी शेर की पूछ उसे पैर दे दें
ਓਏ ਤੁਹਾਡੇ ਕੋਲੋਂ ਹੀਰੇ ਤੇ ਮੋਤੀ ਦਾ ਮੈਦਾਨ ਕੁਝ ਨਹੀਂ ਰਹਿ ਗਿਆ। ਫਿਕਰ ਨਾ ਕਰ ਆਪਾ, ਤੇਰੀ ਬੇਇੱਜ਼ਤੀ ਦਾ ਇਹੋ ਜਿਹਾ ਬਦਲਾ ਲਵਾਂਗੇ ਕਿ ਪੂਰਾ ਪੰਜਾਬ ਸਾਡੀ ਪੱਲੇ ਪੱਲੇ ਕਰੇਗਾ। ਉਹਨਾਂ ਨੂੰ ਇਹੋ ਜਿਹੀ ਸੱਟ ਮਾਰਾਂਗੇ ਆਪਾ ਕਿ ਫੇਰ ਕੋਈ ਮਾਂ ਹੀਰਾ ਤੇ ਮੋਤੀ ਜੰਮਣ ਦੀ ਕੋਸ਼ਿਸ਼ ਨਹੀਂ ਕਰੇਗੀ। ਓਏ ਹਵੇਲੀ ਛੋਗੇ, ਤੁਹਾਡੀ ਖਾਲੀ ਬੜਕਾ ਮਾਰਨੀਆਂ, ਹੀਰੇ ਤੇ ਮੋਤੀ ਦਾ ਕੁਝ ਨਹੀਂ ਵਿਗਾੜ ਸਕਦੀਆਂ। ਮੁੱਛਾਂ ਨੂੰ ਤਾਹ ਦੇ ਕੇ ਰੱਖ ਅੱਬਾ, ਹੀਰੇ ਤੇ ਮੋਤੀ ਨੂੰ ਇਹੋ ਜਿਹਾ ਪੱਥਰ ਕਰਾਂਗੇ ਕਿ ਸਾਰਾ ਜ਼ਮਾਨਾ ਉਹਨਾਂ ਨੂੰ ਟੁੱਟੇ ਮਾਰੇਗਾ। ਆਹੋ ਤੇ ਲੋਕੀ ਸਾਨੂੰ ਬੁੱਧਲ ਕਹਿ ਕੇ ਬਦਨਾਮ ਕਰ ਦੇਣਗੇ। ਓਏ ਘਬਰਾ ਨਾ ਨੰਬਰਦਾਰਾ, ਜੇ ਹੀਰੇ ਤੇ ਮੋਤੀ ਨੂੰ ਤੇਰੀਆਂ ਮੱਝਾਂ ਨੂੰ ਪੱਠੇ ਪਾਉਣ ਤੇ ਕੰਮ ਨਾ ਰੱਖਾਂ ਤੇ ਮੁਨਸ਼ੀ ਕਰਮ ਦੀ ਨਾ ਆਖੀ। ਦੁਕਾਨ ਸਾਰੀ ਠੀਕ ਹੈ ਪਰ ਮੈਂ ਨੀ ਠੀਕ, ਮੌਲਾ ਤਾਂ ਬੜਾ ਗਰਮ ਹੈ। ਮਾਮਲਾ ਬੜਾ ਗਰਮ ਹੈ। ਆਮੀਨ। ਕੀ ਕਹਿ ਮਾਸੀ, ਤੂੰ ਦੱਸ ਕੇ ਆਈ? ਕੀ ਦੱਸਾਂ ਤੀਏ, ਘਰ ਪਰਾਹੁਣੇ ਆਏ ਨੇ ਤੇ ਰੋਟੀ ਪਕਾਉਣ ਵਾਸਤੇ ਆਟਾ ਵੀ ਨਹੀਂ ਹੈਗਾ ਘਰ। ਲੈ ਵੀ ਕੋਈ ਗੱਲ ਨਹੀਂ, ਚਲਾ ਅਸੀਂ ਤੈਨੂੰ ਲੈ ਕੇ ਦੇਣੇ। ਚਾਚਾ ਫੱਜਿਆ, ਬਿਸਮਿਲਾ, ਅੱਲਾ ਹੀ ਅੱਲਾ, ਮਾਫ ਕਰੋ। ਚਾਚਾ ਫੱਜਿਆ, ਮਾਸੀ ਨੂੰ ਇੱਕ ਤੋੜਾ ਆਟੇ ਦਾ ਵੀ ਦੇ ਦੇ। ਇੱਕ ਤੋੜਾ ਕੀ, ਸਾਰੇ ਤੋੜੇ ਲੈ ਜਾਓ। ਐ ਲੈ ਮਾਸੀ, ਤੂੰ ਤੇ ਲੈ ਕੇ ਜਾ ਤੇ ਬਾਕੀ ਪੈਸੇ ਮੈਂ ਆਪ ਦੇ ਦੇ। ਸਾਢੇ ਚੌਵੀ ਰੁਪਈਏ। ਸਿਰਫ ਸਾਢੇ ਚੌਵੀ ਰੁਪਏ? ਸਿਰਫ ਸਾਢੇ ਚੌਵੀ ਰੁਪਏ? ਸਾਡੇ ਖਾਤੇ ਚ ਲਿਖ ਦੇ। ਖਾਤਾ ਕਿਹੜਾ ਖਾਤਾ, ਮੇਰੀ ਦੁਕਾਨ ਸਾਰੀ ਦਾ ਘਾਟਾ, ਆਕਾ ਬਾਕਾ ਤਲੀ ਤਲਾਕਾ। ਓਏ ਹੋਏ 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 ਹੋਏ, ਇਹ ਲੰਮਾ ਲਾਚਾ, ਲੰਮਾ ਕੁਰਤਾ, ਸਿਰ ਤੇ ਰੋਟੀ ਤੂੰ ਲੈ ਕੇ ਚੱਲੀ ਸੋਹਣੀ, ਤੇ ਨਾ ਤੁਹਾਨੂੰ ਕੀ ਤਕਲੀਫ ਹੈ? ਸਮਝ ਗਿਆ ਨੂਰੀ, ਇਹ ਆਪਣੇ ਮਿੱਠੂ ਨੂੰ ਰਾਂਝਾ ਬਣਾ ਕੇ ਚੂਰੀ ਖਵਾਉਣ ਚੱਲੀ ਹੈ। ਨਹੀਂ ਕੁਝ ਸ਼ਰਮ ਕਰੋ, ਐ ਤੇ ਮੈਂ ਪਾ ਹੀਰੇ ਤੇ ਮੋਤੀ ਵਾਸਤੇ ਲੈ ਕੇ ਚੱਲੀ ਆ, ਉਹ ਵੀ ਇਸ ਲਈ ਜਨਾਬ ਕਿ ਅੱਜ ਮਾਸੀ ਦੀ ਤਬੀਅਤ ਖਰਾਬ ਹੈ, ਕੁਝ ਸਮਝ ਆਏ? ਤੇ ਤੂੰ ਲੈ ਕੇ ਚੱਲੀ ਹੀਰੇ ਤੇ ਮੋਤੀ ਦੀ ਰੋਟੀ ਟੁੱਟ ਪੈਣੀ। ਮੈਨੂੰ ਕੀ ਹੈ, ਮੈਂ ਪਾ ਹੀਰੇ ਤੇ ਮੋਤੀ ਵਾਸਤੇ ਰੋਟੀ ਵੀ ਨੀ ਲੈ ਸਕਦੀ। ਹੋਸ਼ ਕਰ ਮੁਟਿਆਰੇ, ਸਾਡੇ ਹੁੰਦਿਆਂ ਤੂੰ ਇਹ ਕੰਮ ਨਹੀਂ ਕਰ ਸਕਦੀ। ਇਹ ਨੇਕ ਕੰਮ ਸਿਆਸ ਕਰਨਗੇ ਕਿਉਂ ਨੂਰੀਏ? ਸਾਡੇ ਸੋਲਾ ਉਹਨੇ ਸੱਚ ਕਿਹਾ ਰਾਣੋ, ਮੇਰੇ ਮਨ ਪੈਰ ਤੇ ਸਿਰ ਤੇ ਰੋਟੀ ਰਖਵਾ ਕੇ ਇਹਨੂੰ ਅੱਗੇ ਲਾ, ਤੇ ਹੀਰੇ ਤੇ ਮੋਤੀ ਨੂੰ ਰੋਟੀ ਅਸੀਂ ਆਪ ਖਵਾਉਣ। ਚੱਲ ਸੁਣੀ, ਅੱਗੇ ਲੱਗ ਗਏ ਮੋਤੀ। ਮੋਤੀ ਤੂੰ ਅੱਗੇ ਲੈ ਕੇ ਚੱਲ, ਤੇ ਮੈਂ ਸਵਾਗਤ ਰੱਖ ਕੇ ਆਉਣਾ ਵਾ। ਉਹ ਛੇਤੀ ਆਈ ਮਾਂ, ਰੋਟੀ ਲੈ ਕੇ ਆ ਗਈ ਹੋਣੀ ਏ। ਉਹ ਤੂੰ ਜਦ ਤੱਕ ਨਹੀਂ ਆਏਗਾ ਮੈਂ ਰੋਟੀ ਨਹੀਂ ਖਾਣੀ। ਚੱਲਿਆ ਸੀ ਤੇਰੇ ਬਗੈਰ ਕਦੋਂ ਰੋਟੀ ਖਾਧੀ ਏ ਜਾਂ ਖਾਣੀ ਏ? ਪਤਾ ਜਾ ਰੋਟੀ ਨੂੰ ਇੱਥੇ ਰੱਖ ਦਿਓ ਤੇ ਮੈਂ ਆਪ ਜਾ ਕੇ ਹੀਰੇ ਤੇ ਮੋਤੀ ਨੂੰ ਬੁਲਾ ਲਿਆ। ਸਾਨੂੰ ਬੁਲਾਉਣ ਦੀ ਕੀ ਲੋੜ ਸੀ, ਅਸੀਂ ਆਪ ਹੀ ਆ ਗਏ ਹਾਂ। ਰੋਟੀ ਖਾ ਲੋ, ਸਾਨੂੰ ਹੋਰ ਵੀ ਬੜੇ ਕੰਮ। ਤੇ ਫਿਰ ਬਿਸਮਿਲ੍ਲਾ ਜਾਣ ਵਾਲੀ ਗੱਲ ਕਰੋ, ਅਸਾਂ ਕਹਿਣਾ ਤੁਹਾਨੂੰ ਕਹਿ ਕੇ ਸਾਡੇ ਮੂੰਹ ਵਿੱਚ ਫੁਰਕੀਆਂ ਪਾਓ।
ਨਾਲੇ ਅਸੀਂ ਕਿਹੜਾ ਤੁਹਾਨੂੰ ਕਿਹਾ ਕਿ ਸਾਡੇ ਲਈ ਰੋਟੀ ਲੈ ਕੇ ਆਓ? ਰੋਟੀ ਤੇ ਮੈਂ ਲੈ ਕੇ ਆਈ ਆ ਵੀਰਾ, ਉਹ ਵੀ ਇਸ ਲਈ ਕਿ ਅੱਜ ਮਾਸੀ ਦੀ ਤਬੀਅਤ ਖਰਾਬ ਹੈ ਜੀ। ਐ ਲੈ ਖੋਲੋ ਤੇ ਸ਼ੁਰੂ ਕਰੋ, ਬਿਸਮਿਲ੍ਲਾ ਕਰੋ। ਓਏ ਸ਼ਾਬਾਸ਼ ਲੋ। ਤੇ ਸਾਡਾ ਕੋਈ ਇਹਸਾਨ ਹੀ ਨਹੀਂ ਜਿਹੜੇ ਇੰਨੇ ਦੂਰੋਂ ਤੁਹਾਡੇ ਲਈ ਰੋਟੀ ਲੈ ਕੇ ਆਇਆ? ਇਨਸਾਨ ਦੇ ਬਦਲੇ ਸਾਡੇ ਕੋਲੋਂ ਕੀ ਜਾਣੀਏ ਜਵਾਨੀਆਂ ਮਾਣੇ। ਫਟਾਫਟ ਸਾਡੇ ਸਾਹਮਣੇ ਬੈਠ ਕੇ ਰੋਟੀ ਖਾਓ, ਅਸੀਂ ਬਰਤਨ ਵਾਪਸ ਵੀ ਲੈ ਕੇ ਜਾਣੇ। ਓਏ ਚਲਾ ਮੋਤੀ ਯਾਰ, ਬਹਿ ਕੇ ਰੋਟੀ ਖਾ ਲਈਏ। ਇਹਨਾਂ ਜਿਹੜਾ ਰੋਜ਼ ਰੋਜ਼ ਸਾਨੂੰ ਕਹਿ ਰਹੇ ਤੇ ਰੋਜ਼ ਰੋਜ਼ ਆਣਾ ਹੈ। ਓਏ ਆਪ ਤੂੰ ਵੀ ਸਾਡੇ ਨਾਲ ਰੋਟੀ ਖਾ ਲੈ ਕਿ ਰੁੱਕੇ ਰਹੇ ਜੀ, ਐਵੇਂ ਬਾਂਹ ਵਾਂਗੂ ਗੱਡੀ ਚਲਾਉਂਦੀ ਨਹੀਂ ਹੈ। ਵੀ ਤੇਰੇ ਕੋਲ ਰੁੱਕ ਕੇ ਅਸੀਂ ਕਿੱਥੇ ਜਾਣਾ ਹੈ? ਕੱਠੇ ਖੂਹ ਵਿੱਚ ਮੋਤੀ। ਹਾਂ ਨਹੀਂ, ਮੇਰਾ ਮਤਲਬ ਹੈ ਤੁਸੀਂ ਖਲੋਤੇ ਖਲੋਤੇ ਕੀ ਮੰਤਰ ਪੜੇ ਹੋ? ਆ ਜਾਓ ਨਾ ਰੋਟੀ ਖਾ ਲਓ, ਆ ਜਾਓ। ਮੈਂ ਸਾਡਾ ਦਿਨ ਤੇ ਕਰਦਾ, ਤੁਸੀਂ ਹਮੇਸ਼ਾ ਇੰਜ ਰੋਟੀ ਖਾਂਦੇ ਰਹੋ ਤੇ ਅਸੀਂ ਤੁਹਾਨੂੰ ਦੇਖਦੀਆਂ ਰਹੇਗੀ। ਔਰ ਰਾਣੀਏ, ਮੇਰੇ ਯਾਰ ਨੂੰ ਨਜ਼ਰ ਨਾ ਲਾ ਦੇ ਇਹੋ ਜਿਹੀਆਂ ਗੱਲਾਂ ਕਰ ਕਰਕੇ। ਉਹ ਮੈਨੂੰ ਛੱਡ, ਆਪਣਾ ਇੰਤਜ਼ਾਮ ਕਰ ਨੂਰੀਏ। ਵੇ ਇੱਕ ਵਾਰੀ ਹਾਂ ਤੇ ਕਰੇ ਫਿਰ ਵੇਖੀ ਨੂਰੀ ਦਾ ਨੂਰ ਨਿਸ਼ਕਾ ਕਿਵੇਂ ਮਾਰਦਾ ਹੈ। ਚੱਲ ਬਈ ਹੀਰਿਆ, ਸਿਰਫ ਹਾਂ ਦੀ ਲੋੜ ਹੀ ਕਰ ਲਾ। ਉਹ ਯਾਰ ਮੋਤੀ, ਅਸੀਂ ਤੇ ਇਹਨਾਂ ਦੇ ਤਾਬੇਦਾਰ ਹਾਂ, ਇਹ ਜਿਸ ਤਰ੍ਹਾਂ ਕਹਿਣਗੇ ਉਸੇ ਤਰ੍ਹਾਂ ਕਰ ਲਾਂਗੇ। ਚੱਲ ਨੂਰੀਏ ਚੱਲੀਏ, ਮੇਰੇ ਕੋਲ ਬਹੁਤ ਹੀ ਦੇਰ ਇੱਥੇ ਖਲੋਤਾ ਨਹੀਂ ਜਾਣਾ। ਆਹੋ ਨਹੀਂ ਰਾਣੋ, ਇਸ ਬੇਈਮਾਨੇ ਤੇ ਗੱਲ ਹੀ ਅਸੀਂ ਕੀਤੀ ਕਿ ਜ਼ਮੀਨ ਤੇ ਖਲੋਣਾ ਹੀ ਮੁਸ਼ਕਿਲ ਹੋ ਗਿਆ। ਚੱਲ ਮੈਨੂੰ ਬੇਕਾਰ ਤੇ ਕਹਿੰਦੀ ਘੁਮਿਆਰ ਕਹਿਣ ਦੀ ਕੀ ਲੋੜ? ਤੇਰਾ ਤੇ ਆਪਣਾ ਮੂੰਹ ਘੁਮਿਆਰ ਦੀ ਕੁਜੀ ਵਰਗਾ। ਤੂੰ ਮੈਨੂੰ ਕੁਜੀ ਕਿਹਾ ਤੇ ਹੋਰ ਤੈਨੂੰ ਕੁਨਾਲੀ ਕਵਾਂ? ਇਹਦਾ ਜਵਾਬ ਤੇ ਤੈਨੂੰ ਭਾ ਹੀਰਾ ਦੇਵੇਗਾ। ਕੌਣ ਹੀਰਾ? ਮੈਂ ਕਿਸੇ ਹੀਰੇ ਨੂੰ ਜਾਣਦਾ, ਇੱਕ ਹੀਰੇ ਨੂੰ ਜਾਣਦਾ ਜਿਹੜਾ ਹੈ ਨੱਥ ਪਾ ਕੇ ਮੇਰੇ ਸਾਹਮਣੇ ਖਲੋਤਾ ਹੈ। ਮੈਂ ਭਾ ਹੀਰੇ ਦੀ ਗੱਲ ਵੀ ਕਰਨੀ ਆ, ਅੱਜ ਜਾ ਕੇ ਮੈਂ ਇਹਨੂੰ ਸ਼ਿਕਾਇਤ ਲਾਵਾਂਗੀ ਕਿ ਮਿੱਠੂ ਮੈਨੂੰ ਛੇੜਦਾ। ਠੀਕ, ਹੀਰੇ ਨੂੰ ਜਾ ਕੇ ਸ਼ਿਕਾਇਤ ਲਾ ਦੇ, ਤੇ ਉਹਨੂੰ ਇਹ ਵੀ ਦੱਸ ਦੇਈ ਕਿ ਮੇਰੇ ਸਾਹਮਣੇ ਦੀਵਾਰ ਬਣਨ ਦੀ ਕੋਸ਼ਿਸ਼ ਨਾ ਕਰੇ। ਤੂੰ ਟੋਕਾ ਹੌਲੀ ਨੀ ਚਲਾ ਸਕਦਾ? ਗੱਲ ਇਹ, ਤੈਨੂੰ ਕੀ ਤਕਲੀਫ ਹੈ? ਅੱਛਾ ਜੀ, ਹੁਣ ਤਕਲੀਫ ਪੁੱਛਣ ਦਿਆ? ਉਹ ਹੀਰਾ ਉਧਰ ਛੇਤੀ ਛੇਤੀ ਵੱਢੀ ਜਾ ਰਿਹਾ, ਤੂੰ ਛੇਤੀ ਛੇਤੀ ਚੁੱਕੀ ਜਾ ਰਿਹਾ, ਵਿੱਚ ਖੋਟੇ ਵਾਲਾ ਕੰਮ ਮੈਨੂੰ ਦੇ ਦੇ। ਇਸ ਦਾ ਕੰਮ ਉਹਨੂੰ ਹੀ ਸਾਡੇ ਜਵਾਨੀਆਂ ਮਾਣੇ ਹੋਰ ਕਰੇ ਤੇ ਵਾਜਾ ਵੱਜੇ ਔਰ ਖਲਲ ਜਾ ਖਲਲ ਜਾ। ਮੇਰੇ ਕੋਲ ਨੀ ਇਹ ਕੰਮ ਹੁੰਦਾ। ਕਿਉਂ ਨਾਰਾਜ਼ ਹੋਣਾ ਮਿੱਠੂ? ਚੱਲ ਫਿਰ ਟੋਕਾ ਤੂੰ ਚਲਾ ਤੇ ਪੱਠੇ ਮੈਂ ਲੈ ਕੇ ਆ। ਇਹ ਠੀਕ ਹੈ, ਟੋਕਾ ਚਲਾ, ਆਰਾਮ ਕਰਾਂਗਾ ਜੱਟ। ਠੀਕ ਹੈ, ਜਿਹਦੇ ਜਿਹਦੇ ਕੋਲੋਂ ਮੈਂ ਉਧਾਰ ਲਿੱਤਾ ਹੈ ਉਹ ਹੁਣ ਮੈਂ ਯਾਦ ਕਰ ਲਿਆ। ਹੁਣ ਜਿੰਨੇ ਮੇਰੇ ਕੋਲੋਂ ਪੈਸੇ ਲੈਣੇ ਨੇ ਉਹ ਆਪਣਾ ਹਿਸਾਬ ਦੱਸੇ, ਲੇਕਿਨ ਇਮਾਨਦਾਰੀ ਨਾਲ। ਤੂੰ ਸੁਣਾ ਚਾਚਾ ਖਜਿਆ, ਤੇਰਾ ਕਿੰਨਾ ਬਕਾਇਆ? ਨੂਰੀਏ, ਹਾਲੇ ਤੱਕ ਤੂੰ ਮੈਨੂੰ ਦਿੱਤਾ ਕੀ ਆ? ਕਿਹੜਾ ਹਿਸਾਬ ਕਰਾਂ, ਹਾਲੇ ਤੇ ਮੇਰੀ ਸਾਰੀ ਰਕਮ ਰਹਿੰਦੀ ਆ। ਪਰ ਅਸੀਂ ਤੇਰੇ ਕੋਲੋਂ ਲਿੱਤਾ ਕੀ ਹੈ? ਪੂਰੇ ਤੋੜੇ ਦੇ ਪੈਸੇ ਜਿਹੜੀ ਮਾਂ ਗਾਵਾਂ ਨੂੰ ਚੁਕਾਇਆ ਸੀ, ਇਸ ਲਈ ਕੋਦੇ ਕਾਰਾਟਾ ਨੇ। ਠੀਕ ਹੈ, ਮੈਨੂੰ ਯਾਦ ਆ ਗਿਆ, ਤੂੰ ਦੱਸ ਗਾਮਿਆ ਤੇਰਾ ਕੀ ਦੇਣਾ? ਓ ਜੀ, ਮੇਰੇ ਹਿਸਾਬ ਵਿੱਚ ਤੇਰੇ ਵੱਲ ਪੂਰੇ 16,500 ਰੁਪਏ ਨਿਕਲਦੇ ਨੇ। 16 ਰੁਪਏ ਕਾਹਦੇ? ਉਹ ਭੁੱਲ ਗਿਆ ਜਿਹੜੇ ਦਹੀਂ ਭੱਲੇ ਦੇ ਪਕੌੜੀਆਂ ਖਾਧੀਆਂ ਸਨ। ਬਸ ਬਸ ਬਸ, ਤੁਸੀਂ ਇੱਥੋਂ ਮੂੰਹ ਲੁਕਾ ਕੇ ਨਾ ਸੀ ਜਾਓ ਤੇ ਚੰਗੀ ਗੱਲ ਹੈ। ਉਹ ਇਸ ਲਈ ਕਿ ਤੁਸੀਂ ਤੇ ਮੈਨੂੰ ਬਾਬੇ ਆਦਮ ਦੀ ਔਲਾਦ ਹੀ ਨਹੀਂ ਲੱਗੀ। ਦੇਖ ਤੁਸੀਂ ਹੋ, ਖੁਦ ਤੇ ਰਾਜ ਕੇ ਰੋਟੀ ਖਾ ਲੈਂਦੇ ਹੋ, ਪਰ ਆਪਣੇ ਗਰੀਬ ਅੰਸਾਇ ਨੂੰ ਇਹ ਨਹੀਂ ਪੁੱਛਦੇ ਕਿ ਤੇਰਾ ਹਾਲ ਕੀ। ਬਸ ਕਰ ਤੀਆਂ, ਤੇਰੀਆਂ ਗੱਲਾਂ ਨੇ ਸਾਡੀਆਂ ਅੱਖਾਂ ਖੋਲ ਦਿੱਤੀਆਂ ਨੇ। ਭਰਾਓ ਆਓ ਮੇਰੇ ਨਾਲ। ਫਿਰ ਰੱਬ ਕਰੇ ਕਿ ਹਰ ਇਨਸਾਨ ਸਾਡੇ ਹੁਕਮ ਹੈ। ਚੱਲ ਰਾਣੋ, ਤੂੰ ਕਰ ਚੱਲ ਤੇ ਮੈਂ ਇੱਕ ਹੋਰ ਕੰਮ ਵੀ ਚੁੱਕਿਆ। ਨਹੀਂ ਮੈਂ ਕਿਹਾ ਕਰ ਤੇਰਾ ਜਲਦੀ ਆ ਜਾਈ, ਹੀਰੇ ਨੂੰ ਕੱਟ ਹੀ ਲਿਆ ਕਰ। ਚੰਗਾ, ਰੱਬ ਰੱਖਿਆ ਕਰ। ਓਏ ਤੂੰ ਤੇ ਪੱਠੇ ਨਾ ਖਾ ਕੇ ਮੈਨੂੰ ਵੀ ਡਰਾਤਾ ਸੀ, ਸਾਰੇ ਖਾ ਲਿਆ ਪਈਆ, ਕਿਉਂ ਸਾਨੂੰ ਫਾਕੇ ਮਾਰਨੇ? ਕੀ ਗੱਲ ਇਹ ਹੀਰਿਆ, ਅੱਜ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ। ਓਏ ਨਾ ਪੱਠੇ ਨੇ ਸਰ ਖਾਦੇ ਤੇ ਮੈਂ ਸਮਝਿਆ ਸਰ ਬਿਮਾਰ ਹੋ ਗਏ ਨੇ, ਨਾਲੇ ਮੈਂ ਪਹਿਲੀ ਨੂੰ ਪਾਣੀ ਹੀ ਲਾਣਾ ਸੀ ਨਾ। ਬਿਮਾਰ ਹੋ ਗਏ ਨੇ ਤੇ ਫੇਰ ਕੀ ਹੋਇਆ, ਅਸੀਂ ਤੇ ਚੰਗੇ ਭੱਲੇ ਆ, ਠੱਗੀਆਂ ਦਾ ਕੰਮ ਅੱਜ ਅਸੀਂ ਕਰਾਂ। ਨਹੀਂ ਮੋਤੀ, ਪਾਣੀ ਕੱਲ ਲਾ ਲਾਂਗੇ ਯਾਰ, ਕੀ ਹੋਇਆ ਫਿਰ? ਕੀਮਤ ਭੱਲੇ
ਓਏ ਟੱਗੇ ਕੋਈ ਸਾਡੇ ਕੋਲੋਂ ਬਹੁਤੇ ਤਾਕਤਵਰ ਨੇ, ਤੂੰ ਚੱਲ ਕੇ ਖਾਲ ਬਣ ਤੇ ਖੂਬ ਚੱਲ ਕੇ ਮੈਂ ਗੇੜਨਾ। ਓਹੋ ਨਹੀਂ ਮੋਤੀ, ਮੇਰੇ ਹੁੰਦਿਆਂ ਕਿਸ ਹੋ ਸਕਦਾ, ਤੂੰ ਚੱਲ ਕੇ ਖਾਲ ਬਣ ਤੇ ਖੂਬ ਮੈਂ ਗੇੜਾਂਗਾ। ਓ ਨਹੀਂ ਮੰਨ ਜਾ ਮੇਰੀ। ਓਹੋ ਐਵੇਂ ਜਿੱਦੀ ਕਰੀ ਜਾ ਰਹੇ ਮੋਤੀ ਯਾਰ, ਕੀ ਕਰ ਰਿਹਾ? ਖੂਬ ਮੈਂ ਗੇੜਾਂਗਾ, ਤੂੰ ਜਾ ਕੇ ਖਾਲ ਬਣ। ਓ ਨਹੀਂ, ਤੂੰ ਦੋਵੇਂ ਜਾ ਕੇ ਖੂਹ ਦੇ ਅੱਗੇ ਜੁੱਪੋ, ਖਾਲ ਮੈਂ ਬਣ ਲੈਣਾ। ਤੰਦੀਆਂ ਕੱਢ ਰਹੇ ਮਿੱਠੂ, ਤੇ ਫਿਰ ਖਾਲ ਪੱਕੀ ਬਣਨੀ, ਇਸ ਲਈ ਕਿ ਪਾਣੀ ਦੇ ਪਿੱਛੇ ਜ਼ੋਰ ਹੀਰੇ ਦੇ ਮੋਤੀ ਦਾ ਹੋਣਾ। ਕਿਉਂ ਹੀਰਿਆ? ਬਿਲਕੁਲ ਠੀਕ ਆ ਕਿ ਮੋਤੀ ਚਲਾ ਜਾ ਕੇ ਖੂਹ ਗੇੜੀਏ। ਆ ਖਾਲ ਦੇ ਮੋਗੇ ਅੱਗੇ ਮੈਂ ਬਹਿ ਜਾ ਤੇ ਹੜ ਦਾ ਪਾਣੀ ਨਹੀਂ ਪਾਸੇ ਕਰ ਸਕਦਾ, ਤੁਸੀਂ ਤੇ ਫੇਰ ਪਾਣੀ ਗੇੜ ਕੇ ਕੱਢਣਾ। ਹਾਂ ਲੱਗਾ ਕਿਲਿਆ। ਔਰ ਛੇਤੀ ਜਾਓ, ਛੇਤੀ ਵਾਪਸ ਆ ਗਾ। ਫੇਰ ਬਣਨ ਜਾਵਾਂਗਾ, ਪਹਿਲੇ ਲਾਡੋ ਨਾਲ ਤੇ ਦੋ ਕੁ ਲਾਡੀਆਂ। ਉਹ ਮੋਤੀ ਥੱਕ ਤੇ ਨਹੀਂ ਗਿਆ? ਉਹ ਜਿੱਦੇ ਮੋਟੇ ਨਾਲ ਹੀਰੇ ਦਾ ਮੋਟਾ ਹੋਵੇ, ਉਹ ਸਾਰੀ ਜ਼ਿੰਦਗੀ ਖੂਹ ਗੇੜਦਾ ਰਹੇ ਤਾਂ ਨਾ ਥੱਕੇ। ਉਹ ਸ਼ਾਬਾਸ਼ ਸ਼ੇਰਾ, ਅੱਜ ਗੱਲ ਕਰਕੇ ਰੂਹ ਖੁਸ਼ ਕਰ ਦਿੱਤੀ। ਉਹ ਮੈਂ ਕਿਹਾ ਹਾਂ, ਮਿੱਠੂ ਹੁਣ ਤੱਕ ਨਹੀਂ ਆਇਆ, ਮੈਨੂੰ ਲੱਗਦਾ ਉਹ ਖਾਲ ਨਹੀਂ ਬੱਜੀ। ਮੈਨੂੰ ਵੀ ਕੁਝ ਇਹੋ ਜਿਹਾ ਹੀ ਲੱਗਦਾ। ਗੱਲ ਸੁਣਾ, ਤੂੰ ਇਸ ਤਰ੍ਹਾਂ ਕਰਕੇ ਖੂਹ ਮੈਂ ਗੇੜਨਾ ਵਾ ਤੇ ਤੂੰ ਜਾ ਕੇ ਖਾਲ ਬਣਿਆ। ਉਹ ਨਹੀਂ ਜਵਾਨਿਆ ਮਾਰੇ, ਇਹ ਨਹੀਂ ਹੋ ਸਕਦਾ। ਉਹ ਯਾਰ ਜਿੱਦ ਨਾ ਕਰ, ਜਾ ਕੇ ਖਾਲ ਬਣ ਗਿਆ ਤੇ ਫਿਰ ਇੰਜ ਕਰ ਰਿਹਾ, ਉਹ ਖੂਹ ਤੂੰ ਨਾ ਰੁਕਣ ਦੇ ਤੇ ਖਾਲ ਮੈਂ ਨਹੀਂ ਟੁੱਟਣ ਦਿਆਂਗਾ, ਠੀਕ ਹੈ? ਓਏ ਮੋਤੀ, ਤੂੰ ਹੁਕਮ ਕਰੇ ਤੇ ਕਿਆਮਤ ਤੱਕ ਤੇਰਾ ਯਾਰ ਹੀਰਾ ਖੂਹ ਗੇੜਦਾ ਹੀ ਰਵੇ। ਉਹ ਚੰਗਾ, ਲੈ ਫਿਰ ਜਾ ਕੇ ਤੇ ਖਾਲ ਬਣਨ ਦੀ ਗੱਲ ਕਰ, ਠੀਕ ਹੈ? ਕਰੇ ਇਹ ਮੋਤੀ ਪਤਾ ਨਹੀਂ ਹੁਣ ਤੱਕ ਕਿਉਂ ਨਹੀਂ ਆਇਆ। ਕਿਉਂ ਗਿਆ ਜਵਾਨੀਆਂ ਮਾਣੇ? ਇਹ ਖੂਨ ਤੇ ਮੈਂ ਤੇਰੀ ਫਸਲ ਨੂੰ ਇਸ ਵਾਸਤੇ ਦਿੱਤਾ ਹੈ ਕਿ ਯਾਰੀ ਦੀ ਫਸਲ ਹਮੇਸ਼ਾ ਜਵਾਨ ਰਹੇ। ਜੇ ਗੱਲ ਮੋਤੀ ਤੇ ਫਿਰ ਯਾਦ ਰੱਖੀ ਯਾਰ, ਮੈਂ ਵੀ ਯਾਰੀ ਦੀ ਇਸ ਫਸਲ ਨੂੰ ਸੁੱਕਣ ਨਹੀਂ ਦਿਆਂਗਾ, ਭਾਵੇਂ ਸੂਰਜ ਸਵਰਨੇ ਤੇ ਕਿਉਂ ਨਾ ਆ ਜਾਵੇ। ਓਏ ਦੁਸ਼ਮਣਾ,
पता सी हीरिया तू मोती नू दफनान तो बाद अपनी मौत लभन लई इत्थे जरूर आएगा। और आज सिर्फ तुसी गल नहीं करोगे अमल मेरी कुआरी करेगी। तेरा पालो बुढ़ी बिल्ली और तू किस हिसाब जवान छिछड़े दे खाब वेख रहे हैं भाई। ऐस वैशी दरिंदे को मैनू बचा ला मिठू। वैशी दरिंदा इनू वैशी गडोया कहो क्यों है आ मुछाले होल्डर क्यों इन्हें हाथी पे है। ओ मैं ना मिठू साहब मेरे बाग दी सारिया चंगिया चंगी अंबिया तोड़ के लाई आ। और तू तो आप चूसी अंबी अरगज और गल कर आए और तू इहदी बाह चो फड़ी और तू इहदे पैर फड़ लैंदा गोडा फड़ लैंदा गिट्टा फड़ लैंदा इहदी चादर मूंह च फड़ लैंदा बाह चो फड़ी। ओ मैं जी बाह इस वास्ते फड़ी आ भी मैं कोलो अपना अगला पिछला नुकसान पूरा करना है। तू तो आप अपने प्यो का बहुत वड्डा नुकसान है। दस किन्ना नुकसान होया तेरा जा जाके तकड़ी लिया ते अंबियां तोल ते पैसे ले ले। ठीक है प्यो दे पोतियां ते फिर इत्थे रोणा ते मैं फिर तकड़ी लैके आउणा। गल सुण ए भी कन्न खोल के सुन लै जे मुड़ के इहदे वले मैली अख वेख्या ना ते अख दा आना कढ़ा के विच दवानी फिट करा देंगा। चल तू की जफियां पाण लग गई अगे थोड़ी गर्मी पित कढ़ाणी हूं आकर नहर के लिए। बस कर यार बस कर इनी खिदमत करके मैं बोता गुनहगार ना कर। ओ यार तेन किन्नी बारी क्या मोती तू मैंने यह कम रोकया ना कर। यार दी खिदमत दे इबादत दा करते रखी है मोती जवानियां मारी पहले फल पीरा छेती छेती दुध पी के तगड़ा हो जा। दुध पहला हीरा पिएगा तेरे तो पहला मैं दुध पी के की काफर होने। और मैं आप दुध नहीं पीना मोती जब दुध पियानी ना तो फिर छन्ना अपने हथे मेरे मुंह ना ला। जिद हमेशा बड़ी छोटी करना ही दिया पता नहीं वो दिन कदो आएगा। ओहो इतने मैं तोड़िया फजूल तकरीरा तो तंग आ रही है ना थोड़ा दूध पियो। चंगा भाई ले अभी मोती बिस्मिल्लाह करके चले नु मूला तू भी अल्हम्दुलिल्लाह करके पी और सदके जावा ताडे दो दी यारी वेख के ते ताडे तो कुर्बान होनु जी करता है। आओ मियां मिठू जी तुहानू साडे घर दा राह किने दस दित्ता खैर नाल चिड़िया घर वाले चंगा मोती तू आराम कर मैं जाके माजी नु तेरे सिर की खुशखबरी सुना। चंगा चंगा बेरा बरा और मैं क्या मां को ही जाई मैं तो गांव को चला जाए।
ਛੱਡ ਹੀਰੇ ਨੂੰ, ਤੂੰ ਆਪਣੀ ਲਾਡੋ ਦੀ ਸੁਣਾ। ਉਹਦੀ ਦਫਾ ਕਰੋ, ਲਾਡੋ ਨੂੰ ਕੀ ਹੋਇਆ? ਕਿਆ ਟੁੱਕੀ ਅਮੀਰ ਗਈ ਉਹਦੀ ਸ਼ਕਲ, ਹਰ ਵੇਲੇ ਨੂਰੀ ਦੀ ਉਂਗਲਾਂ ਤੇ ਨੱਚਦੀ ਰਹਿੰਦੀ। ਪਤਾ ਨੀ ਉਸ ਨੂਰੀ ਨੂੰ ਨੂਰੀ ਨੱਤ ਸਮਝਦੀ ਜੀ। ਨਹੀਂ ਸੋਹਣਿਆ, ਕੀ ਹੋ ਗਿਆ ਤੈਨੂੰ? ਐਵੇਂ ਕੁਹਾੜੀ ਨਾ ਕੱਢ ਲਈ ਬਾਬਾ। ਮੈਨੂੰ ਤੇਰਾ ਰਾਹ ਡੱਕਣ ਦਾ ਹੱਕ ਹੈ। ਉਹ ਕਿਉਂ? ਇਸ ਲਈ ਕਿ ਮੈਂ ਤੈਨੂੰ ਪਸੰਦ ਕਰਨੀ ਆ। ਪਰ ਮੈਂ ਤੈਨੂੰ ਪਸੰਦ ਨਹੀਂ ਕਰਦਾ। ਸਲਾਮ ਅਲੈਕੁਮ। ਜਾਨ ਮੈਂ ਵੀ ਨਹੀਂ ਦੇਣਾ ਹੀਰਿਆ, ਜਿੱਧਰ ਜਿੱਧਰ ਜਾਏਗਾ ਤੈਨੂੰ ਨੂਰੀ ਨੂਰੀ ਨਜ਼ਰ ਆਏਗੀ। Thank you.
ਨੰਬਰਦਾਰਾ ਉਹ ਮੈਂ ਕਿਹਾ ਨੰਬਰਦਾਰਾ ਜੇ ਮੈਂ ਤੂੰ ਇਜਾਜ਼ਤ ਦੇਣੀ ਤੇ ਮੈਂ ਸਿਰਫ ਐਵੇਂ 2 ਫੁੱਟ ਦੀ ਗੱਲ ਕਰ ਲਾਂ ਬਾਗੋ ਕੀ ਕਹਿਣਾ ਚਾਹੁੰਦਾ ਉਹ ਜੀ ਮੈਂ ਕਹਿਣਾ ਇਹ ਚਾਹੁੰਦਾ ਕਿ ਤੁਸੀਂ ਤੇ ਤੁਹਾਡੇ ਕਾਕਿਆਂ ਨੇ ਬੜੇ ਜ਼ੋਰ ਲਾਏ ਨੇ ਪਰ ਹੋਇਆ ਕੁਝ ਨਹੀਂ ਜੇ ਮੈਨੂੰ ਇਜਾਜ਼ਤ ਦਿਓ ਤੇ ਮੈਂ ਇਹੋ ਜਿਹਾ ਇੱਕ ਸਿਆਸੀ ਤੀਰ ਮਾਰਾਂ ਆ ਮੈਂ ਕਿਹਾ ਕਰਮਦੀਨ ਨਾ ਉਹ ਤੂੰ ਕਹਿਣਾ ਕੀ ਚਾਹੁੰਦਾ ਖੁੱਲ ਕੇ ਗੱਲ ਕਰ ਜੇ ਮੈਂ ਖੁੱਲ ਕੇ ਗੱਲ ਕੀਤੀ ਤੇ ਤੁਸੀਂ ਫੇਰ ਕਹਿਣਾ ਓਏ ਮੁਨਸ਼ੀ 20-20 ਫੁੱਟ ਲੰਮੀਆਂ ਗੱਲਾਂ ਪਿਆ ਕਰਨਾ ਬਕਵਾਸ ਬੰਦ ਕਰ ਆ ਕਰਮਦੀਨ ਨਾ ਆ ਰੱਬ ਦਾ ਵਾਸਤੇ ਉਹ ਤੂੰ ਕੀ ਕਰ ਸਕਣਾ ਮੈਂ ਕੀ ਕਰ ਸਕਣਾ ਮੈਂ ਕਰ ਇਹ ਸਕਣਾ ਕਿ ਮੇਰਾ ਨਾਮ ਮੁਨਸ਼ੀ ਕਰਮਦੀਨ ਹੈ ਹੀਰਿਆ ਜੀ ਮਾਂ ਵੇ ਮੋਤੀ ਅਜੇ ਤੱਕ ਕਿਉਂ ਨਹੀਂ ਆਇਆ ਉਹ ਮਾਂ ਜੀ ਮੈਂ ਉਹਨੂੰ ਆਣਾ ਸਿੱਧੇ ਆਖਿਆ ਸੀ ਪਰ ਪਤਾ ਨਹੀਂ ਹੁਣ ਤੱਕ ਕਿਉਂ ਨਹੀਂ ਆਇਆ ਵੈਸੇ ਤੁਸੀਂ ਫਿਕਰ ਨਾ ਕਰੋ ਮਾਂ ਜੀ ਮੈਨੂੰ ਆਪ ਜਾ ਕੇ ਲੈ ਆਉਣਾ ਛੇਤੀ ਨਾਲ ਲੈ ਆ ਜੇ ਅੱਜ ਵੀ ਨਾ ਆਇਆ ਤੇ ਉਹਨੂੰ ਮਿਲੇ ਮੈਂ ਆਪ ਟੁਰ ਜਾਵਾਂਗੀ ਉਹ ਮਾਂ ਜੀ ਤੁਸੀਂ ਮੇਰੇ ਮੋਤੀ ਦੇ ਪੇੜੇ ਸੇ ਦੁੱਧ ਗਰਮ ਤੇ ਰੱਖੋ ਮੈਂ ਚੁੱਲ੍ਹਾ ਬੁਝਣ ਤੋਂ ਪਹਿਲਾਂ ਉਹਨੂੰ ਲੈ ਕੇ ਆਉਣਾ ਚੰਗਾ ਪੁੱਤ ਅੱਜ ਮੋਤੀ ਘਰ ਆ ਲਵੇ ਫਿਰ ਪੁੱਛਾਂਗੀ ਕਿ ਬਈ ਮਾਨਾ ਮਾਂ ਕੋਲੋਂ ਇੰਨੇ ਦਿਨ ਦੂਰ ਕਿਵੇਂ ਰਿਹਾ ਜੇ ਤੇਰੀ ਤਬੀਅਤ ਚੰਗੀ ਤਰ੍ਹਾਂ ਠੀਕ ਹੋਈ ਨਹੀਂ ਵੀਰਾ ਤੇ ਤੂੰ ਹੁਣੇ ਉੱਠ ਕੇ ਟੁਰ ਪਏ ਵੇ ਕਿੱਥੇ ਚੱਲੇ ਹੀਰੇ ਨੂੰ ਵੇਖਿਆ 2 ਦਿਨ ਹੋ ਗਏ ਨੇ ਸ਼ਾਦੋ ਇੱਕ ਦਿਨ ਹੋਰ ਨਜ਼ਰ ਨਾ ਆਇਆ ਤੇ ਮੋਤੀ ਅੰਨਾ ਹੋ ਜਾਏਗਾ ਰੱਬ ਨਾ ਕਰੇ ਵੀਰਾ ਮੈਨੂੰ ਤੇ ਪਹਿਲਾਂ ਹੀ ਬੜਾ ਦੁੱਖ ਹੈ ਕਿ ਹੀਰਾ 2 ਦਿਨ ਤੋਂ ਇਕੱਲਾ ਫਿਰ ਰਿਹਾ ਹੈ ਲੋਕੀ ਕੀ ਕਹਿਣਗੇ ਉਹ ਸਮਝਣਗੇ ਮੋਤੀ ਬਹੁਤਾ ਹੀ ਜ਼ਖਮੀ ਹੋ ਗਿਆ ਹੈ ਜਿਹੜੀ ਉਹਨੇ ਹੀਰੇ ਦੀ ਕੰਧ ਨੰਗੀ ਕਰ ਦਿੱਤੀ ਹੈ ਤੁਹਾਡੀ ਯਾਰੀ ਦੀ ਮਿਸਾਲ ਤੇ ਪੂਰਾ ਪੰਜਾਬ ਦਿੰਦਾ ਹੈ ਕਿਸ ਤਰ੍ਹਾਂ ਹੋ ਸਕਦਾ ਹੈ ਮੇਰੀ ਵੀ ਕੋਈ ਹਸਰਤ ਹੈ ਸ਼ਾਦੋ ਮੋਤੀ ਭਾਵੇਂ ਟੁੱਟ ਭੱਜ ਜਾਵੇ ਪਰ ਉਹਦੀ ਯਾਰੀ ਦੀ ਮਿਸਾਲ ਲੋਕੀ ਆਪਣੇ ਜੰਮਦਿਆਂ ਬਾਲਾਂ ਦੇ ਕੰਨਾਂ ਵਿੱਚ ਕਹਿਣ ਸੱਚ ਆਖੇ ਵੀਰਾ ਹੀਰੇ ਵਰਗੇ ਯਾਰ ਤੋਂ ਕੁਰਬਾਨ ਹੋਣਾ ਰੱਬ ਹਰ ਬੰਦੇ ਦੇ ਨਸੀਬ 'ਚ ਕਰੇ ਆਮੀਨ ਸੁਮਾ ਆਮੀਨ ਕੀ ਗੱਲ ਨੂਰੀ ਹੈ ਖੈਰ ਤੇ ਸ਼ੁਕਰ ਹੈ ਮੋਤੀ ਤੂੰ ਆ ਗਏ ਨਹੀਂ ਤੇ ਸਾਡਾ ਬੇੜਾ ਹੀ ਡੁੱਬ ਜਾਣਾ ਬੇੜਾ ਡੁੱਬ ਜਾਣਾ ਸੀ ਤੇ ਮੈਂ ਕੀ ਕਰਾਂ ਮੈਂ ਕੋਈ ਤੋਪਾ ਜਿਹੜਾ ਤੇਰਾ ਬੇੜਾ ਕੱਟ ਕੇ ਲੈ ਆਏਗਾ ਨਹੀਂ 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 ਇਹ ਗੱਲ ਨਹੀਂ ਹੈਗੀ ਉਹ ਦਰਸਲ ਹੀਰਾ ਕਹਿੰਦਾ ਸੀ ਕੀ ਕਹਿੰਦਾ ਸੀ ਜੁਗਨੀ ਕਹਿੰਦਾ ਸੀ ਮਾਈਆ ਕਹਿੰਦਾ ਸੀ ਅੱਗੇ ਵੀ ਤੇ ਗੱਲ ਕਰ ਉਹ ਕਹਿੰਦਾ ਸੀ ਮੋਤੀ ਜਦੋਂ ਵੀ ਠੀਕ ਹੋ ਕੇ ਪਿੰਡ ਆਵੇਗਾ ਤੇਰੀ ਤੇ ਮੇਰੀ ਸ਼ਾਦੀ ਦੀ ਗੱਲ ਮਾਂ ਜੀ ਨਾਲ ਜ਼ਰੂਰ ਕਰੇਗਾ ਬੜਾ ਸ਼ੌਕ ਹੈ ਤੈਨੂੰ ਸ਼ਾਦੀ ਕਰਨ ਦਾ ਉਹ ਕੁਝ ਅਕਲ ਨੂੰ ਹੱਥ ਮਾਰ ਜਾ ਕੇ ਘਰ ਦਾ ਕੰਮ ਕਰ ਮੱਝਾਂ ਨੂੰ ਪੱਠੇ ਪਾ ਤੇ ਪਿਓ ਦੀ ਖਿਦਮਤ ਕਰ ਮਜ਼ਾਕ ਛੱਡ ਮੋਤੀ ਇਹ ਮੇਰੀ ਤੇ ਹੀਰੇ ਦੀ ਜ਼ਿੰਦਗੀ ਦਾ ਸਵਾਲ ਹੈ ਜ਼ਿੰਦਗੀ ਦਾ ਸਵਾਲ ਰੱਬ ਤੁਹਾਡੀ ਦੁਆਲੀ ਜ਼ਿੰਦਗੀ ਸਲਾਮਤ ਰੱਖੇ ਮੈਨੂੰ ਤੇ ਆਪ ਹੀਰੇ ਦੇ ਸਿਰ ਤੇ ਸਿਹਰੇ ਬੰਨਣ ਦਾ ਬੜਾ ਸ਼ੌਕ ਹੈ ਜਵਾਨੀਆਂ ਮਾਣੇ ਸੱਚ ਮੋਤੀ ਇਹਦਾ ਜਵਾਬ ਤੈਨੂੰ ਮੈਂ ਨਹੀਂ ਮਾਂ ਦੇ ਵਾਦਾ ਇਹ ਵੀ ਮੈਂ ਤੈਨੂੰ ਬਾਅਦ ਵਿੱਚ ਦੱਸ ਦਿਆਂਗਾ ਬਸ ਮਾਂ ਤੂੰ ਛੇਤੀ ਨਾਲ ਹੀਰੇ ਦੀ ਸ਼ਾਦੀ ਦਾ ਉਹ ਬਣਾ ਲੈ ਉਹ ਕੀ ਕਹਿੰਦੇ ਨੇ ਪ੍ਰੋਗਰਾਮ ਨਹੀਂ ਮੋਤੀ ਪਹਿਲਾਂ ਮੈਂ ਤੇਰੇ ਸਿਰ ਤੇ ਸਿਹਰਾ ਬੰਨਾਂਗੀ ਨਹੀਂ ਮਾਂ ਨਹੀਂ ਅੱਜ ਮੈਂ ਪਹਿਲੀ ਵਾਰੀ ਇੱਕ ਨਿੱਕੀ ਜੀ ਜ਼ਿੱਦ ਕੀਤੀ ਹੈ ਰੱਬ ਦਾ ਨਾਂ ਹੀ ਇਹਨੂੰ ਮੋਤੀ ਦੀ ਪਹਿਲੀ ਤੇ ਆਖਰੀ ਜ਼ਿੱਦ ਸਮਝ ਕੇ ਪੂਰੀ ਕਰ ਲੈ ਮਾਂ ਤੇ ਪੁੱਤਰਾ ਮੈਂ ਤੇ ਅਜੇ ਤੱਕ ਹੀਰੇ ਦੀ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਹੀਰੇ ਨੇ ਆਪ ਜੋ ਗੱਲ ਕਰ ਦਿੱਤੀ ਹੈ ਆਪ ਕਰ ਲਿੱਤੀ ਆਹੋ ਮਾਂ ਹੀਰੇ ਦੀ ਚਮਕ ਦੇਖ ਕੇ ਨੂਰੀ ਪਾਗਲ ਹੋ ਗਈ ਹੈ ਤੇ ਹੁਣ ਨੂਰੀ ਹੀਰੇ ਦੀ ਹੀਰੀ ਬੰਨਣ ਦੇ ਖਾਬ ਦੇਖ ਰਹੀ ਵੀ ਇਹ ਕੀ ਕਹਿ ਰਹੀ ਹੈ ਮੈਂ ਸੱਚ ਕਹਿ ਰਿਹਾ ਮਾਂ ਹੀਰੇ ਨੇ ਨੂਰੀ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੋਤੀ ਆਏਗਾ ਮੈਂ ਤੇਰੇ ਨਾਲ ਸ਼ਾਦੀ ਕਰ ਲਾਂਗਾ ਮਾਂ ਹੀਰਾ ਕਿੱਥੇ ਗਿਆ ਤੇਰੇ ਵੱਲ ਗਿਆ ਸੀ ਹਾਂ ਤੇ ਫਿਰ ਸ਼ਾਦੋ ਨੇ ਉਹਨੂੰ ਉੱਥੇ ਹੀ ਰੋਕ ਲਿਆ ਹੋਣਾ ਬਸ ਮਾਂ ਤੂੰ ਉਹਦੀ ਮੰਗਣੀ ਦਾ ਫਟਾਫਟ ਇੰਤਜ਼ਾਮ ਕਰ ਤੇ ਮੈਂ 40-50 ਥਾਲ ਰੱਬ ਰੱਖਾ ਮਾਂ ਬੇਈਮਾਨ ਨੂੰ ਕਿੱਡਾ ਚਾਹੇ ਹੀਰੇ ਦੇ ਸਿਰ ਤੇ ਸਿਹਰਾ ਬੰਨਣ ਦਾ ਲੈ ਵੀ ਸ਼ਾਦੋ ਮੈਂ ਹੁਣ ਉਹਨੂੰ ਉੱਥੇ ਹੀ ਮਿਲਾਂਗਾ ਵੇ ਪਲ ਦੋ ਪਲ ਤੇ ਠਹਿਰ ਜਾ ਸਾਨੂੰ ਰੱਜ ਕੇ ਖਿਦਮਤ ਤੇ ਕਰ ਲੈਂਗੇ ਸ਼ਾਦੋ ਬਹੁਤੀ ਦੇਰ ਉਸ ਬੇਈਮਾਨ ਦਾ ਮੇਰੇ ਕੋਲ ਇੰਤਜ਼ਾਰ ਨਹੀਂ ਹੁੰਦਾ ਮੈਂ ਵੀ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲੀ ਇੰਤਜ਼ਾਰ ਕਰਦੀ ਰਹਿੰਦੀ ਪਰ ਮੋਤੀ ਵੀਰ ਰਾਤ ਨੂੰ ਵੀ ਤੇਰੇ ਕੋਲ ਹੀ ਰਹਿੰਦੇ
ਹੁਣ ਸਮਝਿਆ। ਲੈ ਵੀ ਹੁਣ ਤੈਨੂੰ ਬਹੁਤੀ ਦੇਰ ਇੰਤਜ਼ਾਰ ਨਹੀਂ ਕਰਨਾ ਪਵੇਗਾ ਸ਼ਾਦੋ। ਸੱਚੀ ਰਿਹਾ? ਆਹੋ, ਬਸ ਸਿਰਫ ਮੋਤੀ ਨੂੰ ਮਿਲਣ ਦੀ ਦੇਰ ਹੈ, ਉਹਦੇ ਬਾਅਦ ਇਹਨਾਂ ਹੱਥਾਂ 'ਤੇ ਮਹਿੰਦੀ ਲੱਗੇਗੀ ਅਤੇ ਤੇਰੀ ਡੋਲੀ ਵੀ ਤੋੜ ਦੇ। ਵੀ ਠਹਿਰ ਕੇ ਜਾ, ਫਿਰ ਕਦੋਂ ਆਏਗਾ? ਹੁਣ ਤਾਂ ਮੈਂ ਉਦੋਂ ਹੀ ਆਵਾਂਗਾ ਜਦੋਂ ਤੂੰ ਸੂਹਾ ਜੋੜਾ ਪਾ ਕੇ, ਕੁੰਡ ਕੱਢ ਕੇ, ਹੱਥਾਂ 'ਤੇ ਮਹਿੰਦੀ ਲਾ ਕੇ ਅਤੇ ਡੋਲੇ 'ਚ ਬੈਠੇ। ਚੰਗਾ, ਰੱਬ ਕਰੇ ਉਹ ਦਿਨ ਸ਼ਾਮ ਹੁਣ ਤੋਂ ਪਹਿਲਾਂ ਹੀ ਆ ਜਾਵੇ। ਨਹੀਂ ਮਾਂ, ਨਹੀਂ, ਅੱਜ ਮੈਂ ਪਹਿਲੀ ਵਾਰੀ ਇੱਕ ਨਿੱਕੀ ਜਿਹੀ ਜ਼ਿੱਦ ਕੀਤੀ ਹੈ। ਰੱਬ ਦਾ ਨਾਂ ਹੀ ਇਹਨੂੰ ਮੋਤੀ ਦੀ ਪਹਿਲੀ ਤੇ ਆਖਰੀ ਜ਼ਿੱਦ ਸਮਝ ਕੇ ਪੂਰੀ ਕਰ ਲੈ ਮਾਂ। ਤੇ ਪੁੱਤਰਾ, ਮੈਂ ਤੇ ਅਜੇ ਤੱਕ ਹੀਰੇ ਦੀ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਹੀਰੇ ਨੇ ਆਪ ਜੋ ਗੱਲ ਕਰ ਦਿੱਤੀ ਹੈ। ਆਪ ਕਰ ਲਿੱਤੀ? ਆਹੋ ਮਾਂ, ਹੀਰੇ ਦੀ ਚਮਕ ਵੇਖ ਕੇ ਨੂਰੀ ਪਾਗਲ ਹੋ ਗਈ ਹੈ ਤੇ ਹੁਣ ਨੂਰੀ ਹੀਰੇ ਦੀ ਹੀਰੀ ਬਣਨ ਦੇ ਖਾਬ ਦੇਖ ਰਹੀ ਹੈ। ਵੇ ਕੀ ਕਹਿ ਰਿਹਾ? ਮੈਂ ਸੱਚ ਕਹਿ ਰਿਹਾ ਮਾਂ, ਹੀਰੇ ਨੇ ਨੂਰੀ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੋਤੀ ਆਏਗਾ ਮੈਂ ਤੇਰੇ ਨਾਲ ਸ਼ਾਦੀ ਕਰ ਲਾਂਗਾ। ਮਾਂ, ਹੀਰਾ ਕਿੱਥੇ ਗਿਆ? ਤੇਰੇ ਵੱਲ ਗਿਆ ਸੀ। ਹਾਂ, ਤੇ ਫਿਰ ਸ਼ਾਦੋ ਨੇ ਉਹਨੂੰ ਉੱਥੇ ਹੀ ਰੋਕ ਲਿਆ ਹੋਣਾ। ਬਸ ਮਾਂ, ਤੂੰ ਉਹਦੀ ਮੰਗਣੀ ਦਾ ਫਟਾਫਟ ਇੰਤਜ਼ਾਮ ਕਰ ਤੇ ਮੈਂ 40-50 ਥਾਲ। ਰੱਬ ਰੱਖਾ ਮਾਂ, ਬੇਈਮਾਨ ਨੂੰ ਕਿੱਡਾ ਚਾਏ ਹੀਰੇ ਦੇ ਸਿਰ ਤੇ ਸੇਰਾ ਬੰਨਣ ਦਾ। ਲੈ ਵੀ ਸ਼ਾਦੋ, ਮੈਂ ਹੁਣ ਉਹਨੂੰ ਉੱਥੇ ਹੀ ਮਿਲਾਂਗਾ। ਵੇ ਪਲ ਦੋ ਪਲ ਤੇ ਠਹਿਰ ਜਾ, ਸਾਨੂੰ ਰੱਜ ਕੇ ਖਿਦਮਤ ਤੇ ਕਰ ਲੈਣ। ਸ਼ਾਦੋ, ਬਹੁਤੀ ਦੇਰ ਉਸ ਬੇਈਮਾਨ ਦਾ ਮੇਰੇ ਕੋਲ ਇੰਤਜ਼ਾਰ ਨਹੀਂ ਹੁੰਦਾ। ਮੈਂ ਵੀ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲੀ ਇੰਤਜ਼ਾਰ ਕਰਦੀ ਰਹੀ, ਪਰ ਮੋਤੀ ਵੀਰ ਰਾਤ ਨੂੰ ਵੀ ਤੇਰੇ ਕੋਲ ਹੀ ਰਹਿੰਦੇ। ਹੁਣ ਸਮਝਿਆ। ਲੈ ਵੀ ਹੁਣ ਤੈਨੂੰ ਬਹੁਤੀ ਦੇਰ ਇੰਤਜ਼ਾਰ ਨਹੀਂ ਕਰਨਾ ਪਵੇਗਾ ਸ਼ਾਦੋ। ਸੱਚ ਹੀ ਰਿਹਾ? ਆਹੋ, ਬਸ ਸਿਰਫ ਮੋਤੀ ਨੂੰ ਮਿਲਣ ਦੀ ਦੇਰ ਹੈ, ਉਹਦੇ ਬਾਅਦ ਇਹਨਾਂ ਹੱਥਾਂ 'ਤੇ ਮਹਿੰਦੀ ਲੱਗੇਗੀ ਤੇ ਤੇਰੀ ਡੋਲੀ ਵੀ ਤੋੜ ਦੇ। ਵੀ ਠਹਿਰ ਕੇ ਜਾ, ਫਿਰ ਕਦੋਂ ਆਏਗਾ? ਹੁਣ ਤਾਂ ਮੈਂ ਉਦੋਂ ਹੀ ਆਵਾਂਗਾ ਜਦੋਂ ਤੂੰ ਸੂਹਾ ਜੋੜਾ ਪਾ ਕੇ, ਕੁੰਡ ਕੱਢ ਕੇ, ਹੱਥਾਂ 'ਤੇ ਮਹਿੰਦੀ ਲਾ ਕੇ ਤੇ ਡੋਲੇ 'ਚ ਬੈਠੇ। ਚੰਗਾ, ਫਿਰ ਰੱਬ ਕਰੇ ਉਹ ਦਿਨ ਸ਼ਾਮ ਹੁਣ ਤੋਂ ਪਹਿਲਾਂ ਹੀ ਆ ਜਾਵੇ।
ਪਹਿਲੀ ਵਾਰੀ ਹੀਰੇ ਕੋਲ ਮੂੰਹ ਲੁਕਾ ਕੇ ਮੱਥੇ ਤੇ ਵਟਕੇ ਪਾ ਲਏ ਨੀ। ਕਿਉਂ ਨਾ ਪਾਵਾਂ ਵਟਕੇ? ਇਸ ਲਈ ਪਾਏ ਨੇ ਕਿ ਤੂੰ ਅੱਜ ਤੱਕ ਸਾਨੂੰ ਯਾਰ ਹੀ ਨਹੀਂ ਸਮਝਿਆ। ਯਾਰ, ਇਹੋ ਜਿਹੀਆਂ ਗੱਲਾਂ ਕਰਕੇ ਸੀਨੇ ਤੇ ਤੀਰ ਨਾ ਚਲਾਇਆ ਕਰ। ਸਿੱਧੀ ਤਰ੍ਹਾਂ ਦੱਸ ਗੱਲ ਕੀ ਏ? ਗੱਲ ਪੁੱਛ ਆਪਣੇ ਦਿਲ ਕੋਲੋਂ। ਤੂੰ ਲੁੱਕ ਲੁੱਕ ਕੇ ਪਿਆਰ ਦੀਆਂ ਪੀਂਗਾਂ ਨੂਰੀ ਨਾਲ ਪਾਉਂਦਾ ਰਿਹਾ ਤੇ ਸਾਨੂੰ ਦੱਸਿਆ ਹੀ ਨਹੀਂ ਹੈ? ਚੱਲਾ ਨਾ ਹੋਵੇ ਤੇ ਗੱਲ ਇੰਨੀ ਛੋਟੀ ਸਾਰੀ ਸੀ ਤੇ ਤੀਰ ਏਡਾ ਵੱਡਾ ਕੱਢ ਮਾਰੀ। ਅਜੇ ਤੇ ਤੇਰੇ ਦਿਲ ਦੀ ਧੜਕਣ ਹੋਰ ਤੇਜ਼ ਉਦੋਂ ਹੋਣੀ ਏ ਜਦੋਂ ਮੈਂ ਤੈਨੂੰ ਦੱਸਾਂਗਾ ਕਿ ਮੈਂ ਤੇਰੀ ਸ਼ਾਦੀ ਨੂਰੀ ਨਾਲ ਕਰਨ ਲੱਗਾ ਵਾਂ ਤੇ ਮੰਗਣੀ ਦਾ ਸਮਾਨ ਖਰੀਦਣ ਜਾ ਰਿਹਾ। ਨਹੀਂ ਮੋਤੀ, ਸ਼ਾਦੀ ਮੈਂ ਤੇਰੇ ਤੋਂ ਪਹਿਲਾਂ ਨਹੀਂ ਕਰਨੀ। ਅੱਜ ਮੈਂ ਤੇਰੀ ਕੋਈ ਜ਼ਿੱਦ ਨਹੀਂ ਮੰਨਣੀ, ਇਸ ਲਈ ਕਿ ਮੈਂ ਤੇਰੀ ਸ਼ਾਦੀ ਦੀ ਇਜਾਜ਼ਤ ਮਾਂ ਕੋਲੋਂ ਲੈ ਕੇ ਆਇਆ ਵਾਂ। ਇਹਦਾ ਮਤਲਬ ਹੈ ਤੂੰ ਮਾਂ ਜੀ ਨੂੰ ਮਿਲ ਆਇਆ? ਸਿਰਫ ਮਾਂ ਨੂੰ? ਮੈਂ ਤੇ ਪੂਰੇ ਪਿੰਡ ਨੂੰ ਸੱਦਾ ਦੇ ਆਇਆ ਵਾ ਕਿ ਪਰਸੋਂ ਹੀਰੇ ਦੀ ਮੰਗਣੀ ਏ, ਲੱਡੂ ਆ ਕੇ ਮੇਰੇ ਘਰੋਂ ਖਾਣਾ। ਨਹੀਂ ਮੋਤੀ, ਇਹ ਜ਼ੁਲਮ ਨਾ ਕਰੀ। ਮੈਂ ਆਪਣੇ ਤੋਂ ਪਹਿਲਾਂ ਤੇਰੀ ਜਾਨ ਚੜਨੀ ਏ। ਲਾੜੇ ਬੋਲਦੇ ਨਹੀਂ ਹੁੰਦੇ। ਤੂੰ ਜਾਣ ਵਾਲੀ ਗੱਲ ਕਰ ਤੇ ਮੈਂ ਸ਼ਾਦੋ ਨੂੰ ਖੁਸ਼ਖਬਰੀ ਸੁਣਾ ਕੇ ਲੱਡੂ ਲੈ ਕੇ ਹੁਣੇ ਪਹੁੰਚਣਾ। ਤੂੰ ਲੱਡੂ ਲੈ ਕੇ ਛੇਤੀ ਆਈ, ਨਹੀਂ ਤੇ ਮੈਂ ਤੈਨੂੰ ਫੇਰ ਕਹਿਣਾ ਵਾ ਕਿ ਤੇਰੇ ਬਗੈਰ ਮੈਂ ਸਿਰੇ ਨਹੀਂ ਬਣਨ ਲੱਗਾ। ਰੱਬ ਦੀ ਸੌ, ਮੋਤੀ ਮਰ ਵੀ ਗਿਆ ਤੇ ਤੇਰੇ ਸਿਰ ਤੇ ਸੇਰੇ ਬੰਨਣ ਲਈ ਰੱਬ ਅੱਗੇ ਹਾੜਾ ਪਾ ਕੇ ਕਬਰੋਂ ਨਿਕਲ ਆਏਗਾ। ਸ਼ਾਦੋ, ਮੋਤੀ ਵੀਰ ਆ ਗਏ। ਅੱਜ ਤੇ ਮੇਰੀ ਭੈਣ ਬੜੀ ਬੰਨ ਠੰਨ ਕੇ ਖਲੋਤੀ ਏ, ਕਿਧਰੇ ਮੇਲੇ ਤੇ ਜਲੇਬੀ ਖਾਣ ਤੇ ਨਹੀਂ ਚੱਲੀ? ਜੇ ਤੈਨੂੰ ਮੇਰੇ ਕੱਪੜੇ ਪਸੰਦ ਹੀ ਨਾ ਆਏ ਵੀਰਾ ਤੇ ਮੈਂ ਨਾ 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 ਤੂੰ ਤੇ ਨਾਰਾਜ਼ ਹੋ ਗਈ ਏ ਜਵਾਨੀਆਂ ਮਾਣੇ। ਅਜੇ ਤੇ ਮੈਂ ਤੈਨੂੰ ਹੋਰ ਕੱਪੜੇ ਵੀ ਲੈ ਕੇ ਦੇਣੇ ਨੇ, ਪਰ ਉਦੋਂ ਜਦੋਂ ਹੀਰੇ ਦੀ ਜੰਜ ਛੜੇਗੀ। ਵੀਰਾ, ਹਾਂ ਤੂੰ ਫਟਾਫਟ ਮੇਰੇ ਕੱਪੜੇ ਲਿਆ ਕੇ ਦੇ, ਮੈਂ ਜ਼ਰੂਰੀ ਕੰਮ ਜਾਣਾ। ਥੋੜੇ ਲਿਆਈ ਵੀਰਾ, ਛੇਤੀ ਛੇਤੀ। ਇਹਦਾ ਮਤਲਬ ਹੈ
हीरे ने मोती ना गल कर ली। छेती कर शादो, तू की कपड़िया नू स्त्री करन लग पई है जवानिया माने। आई वीरा ऐते दस वीरा तू इन्ना खुश क्यों है? शाजो अज मोती इन्ना खुश है कि जे थोड़ी देर तेरे कोल होर बैठा ना ते मोती खुशी च पागल होके कंधा नाल टकरा मारेगा टकरा मारेगा। ऐते दस वीरा गल की है? जे गल ते फिर तेरे कोलो की लुकाना। सुन हीरा ते नूरी लुक लुक के एक दूजे नाल प्यार दिया मिठिया मिठिया सोनिया सोनिया गला कर दे सन। मैं भी उना दी चोरी फड़ ली ते हुन मैं उना दी शादी करान लगा। तैनु की होया? अरे तेरी अखा विच अथरू की होया साधु? तैनु हाँ मैं समझ गया, नूरी दी शादी दा सुन के तैनु अपनी शादी याद आ गई। चल तेनु अपना प्यो ते याद नहीं आ गया। माफ करी पैना, असी ते अज तक तेनु अपना पराई समझते सा, पर अज समझ आई है कि साडे घर च इक जान भैण भी रहिंदी है। मेरा ना ना मेरी भैण ना, तू फिक्र ना कर, मैं तेरे जज्बात को चंगी तरह समझना, मैं इना पोला भी नहीं, बस सिर्फ पहला मैं हीरे दे सिर ते सेरे बन लैन दे, उदे बाद मैं अपनी भैन डोली च बिठा के इस घर नू हमेशा लई वीरान कर देंगा। वीरान करगा ओनी देर तक जिन्हें अथरू वगा सकनी है बता लेना सोनी, इसलिए कि तू मोती कोल सिर्फ चंद दिन लई मेहमान है, चंद दिन लई जा जा पानी पी ले। वे चलिया वीरा, तेनू की पता होवे तेरी केड़ी गल सुन के मेरी अखा चथरू आ गए ने, पर मैं तेरी अते अपनी अखा चथरू लियान वाले नाल गल जरूर करांगी, जरूर करांगी। शादो के साची दस दे, शादो तेरा खचा थ्रू ते सिर नंगा किस तरह होया है? कत्ल करके कातल दा ना पुछना ही रहा, फिर दिल ते तीर चला के पुछना है कि तेनू जख्मी किन्ने कीता है? शादो एक ही कह रही है तू, खुशियां देन दा वादा करके ਗਮਾਂ ਦਾ ਪਹਾੜ ਸਿਰ ਤੇ ਸੁੱਟ ਦਿੱਤਾ ਹੀ ਰਿਹਾ, ਫੇਰ ਇਹਨਾਂ ਤੇ ਸੋਚ ਲੈਂਦਾ ਗਮਾਂ ਦਾ ਇਹ ਪਹਾੜ ਸ਼ਾਦੋ ਚੁੱਕ ਵੀ ਸਕਦੀ ਹੈ ਕਿ ਨਹੀਂ? ਸ਼ਾਦੋ ਖੁੱਲ ਕੇ ਗੱਲ ਕਰ, ਜੇ ਤੈਨੂੰ ਹੀਰੇ ਕੋਲ ਕੋਈ ਦੁੱਖ ਪਹੁੰਚਿਆ ਤੇ ਰੱਬ ਦੀ ਸਾਂ ਉਸ ਦੁੱਖ ਦਾ ਹਿਸਾਬ ਮੈਂ ਹੀਰੇ ਕੋਲ ਆਪ ਲੈ ਲਾਂਗਾ। ਵੇ ਹੱਥਾਂ ਤੇ ਮਹਿੰਦੀ ਲਾ ਕੇ ਡੋਲੀ ਚ ਬਾ ਕੇ ਲਿਜਾਣ ਦਾ ਵਾਅਦਾ ਤੇ ਤੂੰ ਮੇਰੇ ਨਾਲ ਕੀਤਾ ਸੀ ਹੀਰਿਆ, ਫੇਰ ਜੰਜ ਲੈ ਕੇ ਨੂਰੀ ਦੇ ਬੂਹੇ ਤੇ ਕਿਉਂ ਤੁਰ ਚੱਲੇ? ਤੂੰ ਕਰ ਜਾ ਸ਼ਾਦੋ, ਚੁੱਪ ਕਰ ਜਾ। ਓਏ ਨਾ ਸੋਣੀਏ, ਤੂੰ ਇਹ ਕਿਵੇਂ ਸਤੋਸ਼ ਲਿੱਤਾ ਕਿ ਸ਼ਾਦੋ ਪੈਣ ਹੋਵੇ ਮੋਤੀ ਦੀ ਤੇ ਹੀਰਾ ਉਹਨੂੰ ਵਿਆਹ ਕੇ ਲੈ ਜਾਵੇ? ਹੀਰਾ ਕਾਫਰ ਹੋ ਸਕਦਾ ਪਰ ਮੋਤੀ ਦਾ ਪਣਵਈਆ ਨਹੀਂ ਬਣ ਸਕਦਾ, ਸ਼ਾਦੋ ਨਹੀਂ ਬਣ ਸਕਦਾ। ਮੇਰੀ ਇੱਕ ਗੱਲ ਚੰਗੀ ਤਰ੍ਹਾਂ ਯਾਦ ਰੱਖੀ ਹੀਰਿਆ, ਸ਼ਾਦੋ ਤੇਰੇ ਲਈ ਸੂਆ ਜੋੜਾ ਜ਼ਰੂਰ ਪਾਵੇਗੀ। ਇਸ਼ਕ ਦੀ ਪਹਿਲੀ ਪੌੜੀ ਤੋਂ ਡਿੱਗੀ ਤੇ ਹਿੰਮਤ ਹੀ ਹਾਰ ਬੈਠੀ? ਸਾਡੀ ਭਾਂ ਫੜ ਕੇ ਮੰਜ਼ਿਲ ਤੇ ਲਿਜਾਣ ਵਾਲੇ ਸਾਡਾ ਸਾਥ ਖੜ ਗਿਆ ਮੁਨਸ਼ੀ ਜੀ, ਅਸੀਂ ਮੰਜ਼ਿਲ ਤੇ ਕਿਵੇਂ ਪਹੁੰਚ ਸਕਦੇ ਹਾਂ? ਹੁਣ ਮੁਨਸ਼ੀ ਕਰਮੀ ਦੇ ਹੁੰਦਿਆਂ ਤੇਰੀਆਂ ਅੱਖਾਂ ਵਿੱਚ ਹੱਥਰੂ ਨਹੀਂ ਆ ਸਕਦੇ, ਹੀਰਾ ਤੈਨੂੰ ਜ਼ਰੂਰ ਮਿਲੇਗਾ।
झूठी तसली दे के दिल रखनी क्यों कर रहे हो मुंशी जी? मैं तेरे नाल प्यू बन के वादा करना मत दिए, बस तू मेरे दसे हुए रस्ते ते टुरदी लगी आ, मैं देखांगा हीरा तैनू किस तरह नहीं मिलदा। एदा तानू की फायदा मुंशी जी? इस गल दा जवाब तानू मैं नहीं आने वाला वेला दे, सानू मंजूर है मुंशी जी। ते बस फिर जाओ, जदों एक कम करके वापस आओगे ताडे हर बंदे नू 100-100 रुपए का नोट लाल रंग का दिया। ठीक है मुंशी जी, इस लई कि अजकल की दुनिया विच लोग 2 रुपए की खातर अपना ईमान बेचते। असी ते फेर ही जेदे खिलाफ गल करन दा 100 रुपया लैणा मुंशी जी। ओ तुहाडे सदके आ मेरे ओ शहजादे, बस फिर जाओ चलो। मुबारक होवे पा हीरिया, लै वे सारे पिंड च तेरी मंगनी दी मुनादी कर। हुण ते लड्डू खवा दे। ओए मरदा क्यों जाना मिठू, मोती नू आ जाण दे, तैनू लड्डूआं दे टोकरे दे वा देंगा। ना मैं नहीं बहना, इस तरह मेरी तूती मिठी हो जाएगी। एनू लड्डू जरूर खवाई पा हीरिया, असवेर दा भुखा हैगा। और तू ते आप 7 दिनां दी भुखी लगनी, जरूर खवाना जी। तू ते कुछ दिनां तक ये भी कहना पा हीरिया इनू मेरा रिश्ता भी दे दी। क्यों पा हीरे ने शादी दा दफ्तर खोलिया होया? तेनू शादी के दफ्तर नाल की काम है? तू तो उंज किसे दिन मेरे कोलों चुकी चुकी जाना है। क्या तेरा मुंह है जे किब्बी टॉफी हुंदी। ओए चल हुण बक बक करी जा, चुप भी कर। हां हीरिया जी। मां जी। ओ आए हीरिया दे मालिक, सलाम मां जी। जिंदा रहो पुत्र। मोती हाले तक लड्डू लेके नहीं आया। ओ मुंह दा मेचा देण दे होना। अच्छा चुप कर, घबराने वाली कोई गल नहीं मां जी, ओए आ जाएगा। पता नहीं मेरा दिल क्यों पिया घबरांदा है, रब खैर करे। भैया जाके उन्हों आप ही ले आया। की सोचने लग पिया मैं? कुछ नहीं माजी, उन्हों आप ही लियाना पवेगा। ओ पा हीरिया, उन्हों ले आई या ना ले आई, लड्डू जरूर ले आई। वे किसे वेले तो चुप करिया कर। रब खैर करे, जिड्डी खुशी खुशी गया सी उन्हों किसे दी नजर ना लग गई होवे। की गल पे कर दे माँ जी, नजर लाने वाली ते ओ तुहाडे पिछे खड़ोती है, उधर तो वेखो जिवें ताकी छली हुंदी। बकवास बंद कर। फिर तेरे पिंड यानी मेरे पिंड भी लड्डुआ की बारिश कर देंगा। 7 दिन तक नुआंदा रही उन्हें लड्डुआ। मोदी हीरे की मंगनी ले लड्डू वाला ढेल जा रहे। पर असी तो सुनया शी गया कि मोदी की भैन शादो हीरे नाल किश करती है। ये सच है जीरिया, इसलिए कि हीरे ने ते मोदी ना यारी शादो नु वेख के पक्की की थी। भाई यार सानू की है, चाहे कोई भैन विखा के यार बनावे, चाहे कोई यार यार की भैन नाल प्यार दे पिछे पावे। ओए तैनू मेरे यार ते इल्जाम लाने की जरूरत की मैं भाई? भैन दी दुनिया हनेर करन तो बाद हुण भरा दी हस्ती वस्ती जिंदगी नूं अपनी झूठी यारी दा डंग मारन आ गया हीरिया। शादो अखा नीवियां ते तौन चुका के गल कर भीरिया, देख सोच के वापस टुर जा कि हुण तेरा मोती नाल कोई रिश्ता नहीं। चंगो ए की कह रही है तू? जब तक पंजाब च रावी ते चुनाव वक्ते ने, मोती हीरे कोलों वक्त कदी नहीं हो सकता। मैं हुण भावें जमीन ते आसमान भी मिल जा, मोती तेरे वर्गे झूठे दा यार कदी नहीं बन सकता। शादो हीरे दी यारी नू झूठा आख के अर्श ते फर्श दोवें हिला दिते नी। एथे खलो के बोते हाड़े ना पा हीरिया, ते जिन्नी छेती हो सकदे इथों नस जा। जे मोती आ गया ते किधरे मैं उहनू दस दिता कि तेरा यार मेरे नाल शादी करन दे बहाने मेरी इज्जत नाल खेडदा रहे, ते तेरा सिर तेरे मोढ़े ते नहीं रहेगा। शादो मान कर दस अपने यार ते मोती, अज अपनी अखां नाल वेख ले, तेरे इस यार ने तेरी इज्जत नूं हथ पा के
तेरी तौड़ हमेशा लिए चुका देती है। नहीं मोती नहीं, झूठ है, ए फरेब है तेरे यार ते इल्जाम है मोती। इल्जाम कन्ना नाल सुन के लाइदा हीरिया, अखा नाल वेख के ते यकीन करीदा है। मोती मर गया हो मोती जड़ा तेरा यार सी, और ते तेरे सामने इस पैर दा इंतकाम खलता है। मैं तेरा दुश्मन नहीं मोती, मैं तेरा यार हूं। तू यार नहीं यार हन्नियर सब पेज ने यारी दी आरिच मेरी इज्जत नू डंग मारिया है। मोती और बेगैरता, इस खैरता ले करिचो अपनी बेगैर छतल लेके चला जा, नहीं तो लोग कहेंगे मोती ने तेनू घर बुला के कतल किया सी। मेरी गल सुन मोती, वे मरी मां कुछ बोलते सही, किधरे मोती? मोती पत्थर बन गई मां। ए की कह रही है हीरिया? सच कह रहा मां, आज मोती ने हीरे दा यार बन के हो जा इल्जाम लाया के हीरा जिंदे जी मर गई। कमलिया पुत्रा, जे मोती नु कोई गलत फहमी हो ही गई है तो मैंने दस, मैं आप उन्हें जाके समझा लेनी है। मैं जे तू नहीं दस सकता तो मैं उन्हें आप जाके पूछ लेनी है, वो तेरे वाल से कांड कर सकते हैं, पर बुए ते आई हुई मां नु खाली हथ नहीं वापस जान दे। नहीं मां, और उठे ना जाई मां, और मोती तेरा पुत्र नहीं हो रहा, ना ही हीरे दा यार रहा। दुश्मन ने उदे आसे पासे मक्कारी दे कंडे गाड़ दिते ने। हीरिया मां तोड़ दे ना चिड़िया नु, तोड़ दे सार के सुआ कर दे अपने ओनार मारू मां, जिन्हां नु पूरा करन लई तू अज ते दिन दा इंतजार कर रही सै। कह दे ना सानू कि चिड़िया खुशियां लैके आ सन, उन्हें तो वध दुख लैके इतों वापस चले जा। इसलिए मां अपने आप एक टहनी दे दो फुल कहंदे सन, वो एक दूजे को वाकई सी हो गए। पर ये सब मर्फ दा कमाल है, ये ताडे मुंशी करमदीन दी अख दा कमाल है। ते फिर उन्हां दी मां बैन ही पाएगी। ओ, नहीं नंबरदार जी, असी बैन बुन नहीं पवानी, असी तो उन्हां नूं ये दसना है कि जिन्हां ने ताडे नाल मत्था लाया देखो उन्हां दा असर की होया। देखो फिर उन्हां दा असर छेती होना चाहिए। ओ ना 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 नंबरदार जी, तत्ता तत्ता गुड़ नहीं खाई दा, मुंह सड़ जांदा है। मुंशी बस तुसी नंबरदार जी ये मेले ते ढोल वजन दा इंतजार करो, फिर तुसी देखना ताडा मुंशी चन खिचड़ांदा। अपना सिर मोड़िया तो लवाड़ लई कल ही आ गया हीरिया। अच्छा मैदान च तुहाडी इक ते पंजाब दा नक्शा मैं कल ही बनावांगा। ओए एदा फैसला तेरी मैयत देख के तेरी मां ही करेगी हीरिया। सामने बैठ के तेरे सा क्यों खड़ गए ने, तेनू सकता क्यों पै गया, तेरे पैर क्यों जम गए ने, डांग सिद्धि कर रहे। आज मैं तेरी डांग दे इन्ने को टोटे करांगा कि अगो तो ख्वाब विच भी तू मैदान लाने की जरूरत नहीं करेगा। मोती हीरे ने मैदान हमेशा दुश्मना नाल लाया है, सजना नाल नहीं।
ਤੇ ਮੈਂ ਕੀ ਤੇਰੇ ਲਈ ਚੂਰੀ ਲੈ ਕੇ ਆਇਆ ਵਾਂ, ਡਾਂਗ ਲੈ ਕੇ ਆਇਆ ਵਾਂ। ਓਏ ਡਾਂਗ, ਮੈਨੂੰ ਵੀ ਆਪਣਾ ਜਾਨੀ ਦੁਸ਼ਮਣ ਸਮਝ, ਵਾਰ ਕਰ ਮੇਰੇ ਤੇ, ਕਰ ਵਾਰ। ਓਏ ਲੋਕਾਂ ਨੂੰ ਵੀ ਤੇ ਪਤਾ ਲੱਗੇ ਮੋਤੀ ਤੇਰਾ ਦੁਸ਼ਮਣ ਹੋ ਗਿਆ। ਹੀਰਾ ਮੋਤੀ ਤੇ ਹੱਥ ਚੁੱਕੇ, ਇਹ ਨਹੀਂ ਹੋ ਸਕਦਾ ਮੋਤੀ, ਇਹ ਨਹੀਂ ਹੋ ਸਕਦਾ। ਮੈਂ ਕੋਈ ਪਖ ਦਾ ਲੋਇਆ ਤੇ ਨਹੀਂ ਜਿਹਦੇ ਤੇ ਹੱਥ ਚੁੱਕੇਗਾ ਤੇ ਤੇਰਾ ਹੱਥ ਹੀ ਸੜ ਜਾਏਗਾ। ਯਾਰੀ ਦੇ ਫੁੱਲਾਂ ਤੇ ਥਾਂ ਤੇ ਦੁਸ਼ਮਣੀ ਦੇ ਕੰਡੇ ਨਾ ਗੱਡ ਮੋਤੀ, ਦੁਸ਼ਮਣੀ ਦੇ ਕੰਡੇ ਨਾ ਗੱਡ। ਤੈਨੂੰ ਅਰਸ਼ਾ ਤੇ ਰਹਿਣ ਵਾਲੇ ਯਾਰਾਂ ਦੀ ਕਸਮ, ਮੈਨੂੰ ਆਪਣਾ ਯਾਰ ਹੀ ਰਹਿਣ ਦੇ ਮੋਤੀ, ਮੈਨੂੰ ਆਪਣਾ ਯਾਰ ਹੀ ਰਹਿਣ ਦੇ। ਓਏ ਇਹੋ ਜਿਹੇ ਮੱਕਾਰ ਬੜੀਆਂ ਬੜੀਆਂ ਗੱਲਾਂ ਕਰਦੇ ਹੁੰਦੇ ਨੇ ਮੋਤੀ ਪੁੱਤਰ, ਮੈਂ ਤੇ ਇਹ ਵੇਖ ਕੇ ਹੈਰਾਨ ਹੋਇਆ ਵੀ ਤੇਰੀ ਭੈਣ ਦੀ ਇੱਜ਼ਤ ਦਾ ਕਾਤਿਲ ਇੰਨੀ ਦੇਰ ਤੇਰੇ ਸਾਹਮਣੇ ਖਲੋ ਕਿਵੇਂ ਗਿਆ। ਬਕਵਾਸ ਨਾ ਕਰ, ਹੋਸ਼ ਕਰ ਮੋਤੀ, ਹੋਸ਼ ਕਰ। ਇਹਦੇ ਕਫਨ ਦਫਨ ਦਾ ਬੰਦੋਬਸਤ ਕਰੋ ਮਿੱਠਨਪੁਰ ਵਾਲਿਓ। ਅਜੇ ਵੀ ਵੇਲੇ ਮੋਤੀ, ਹੋਸ਼ ਕਰ, ਹੋਸ਼ ਕਰ, ਡਾਂਗ ਸਿੱਧੀ ਕਰ, ਨਹੀਂ ਤੇ ਲੋਕੀ ਸਮਝਣਗੇ ਤੇਰੀਆਂ ਰੱਗਾਂ ਵਿੱਚ ਕਿਸੇ ਬੇਗੈਰਤ ਪਿਓ ਦਾ ਖੂਨ ਹੈ। ਮੋਤੀ, ਜੇ ਤੂੰ ਸਬਰ ਦੀ ਹੱਦ ਟਾਪੀ ਗਏ ਤੇ ਫੇਰ ਤਗੜਾ ਹੋ ਜਾਏ। ਕਿਹਦੇ ਤੇ ਹੱਥ ਪਿਆ ਚੁੱਕਣਾ? ਪਰ ਮਾਂ, ਇਹ ਮੇਰਾ ਯਾਰ ਬਣ ਕੇ ਨਹੀਂ ਦੁਸ਼ਮਣ ਬਣ ਕੇ ਆਇਆ। ਵੇ ਭਾਵੇਂ ਤੇਰਾ ਸਿਰ ਵੀ ਲਾ ਦਿੰਦਾ, ਤੈਨੂੰ ਫੇਰ ਵੀ ਇਹਦੇ ਤੇ ਹੱਥ ਨਹੀਂ ਸੀ ਚੁੱਕਣਾ ਚਾਹੀਦਾ। ਤੂੰ ਦੱਸ ਵੀ ਨਵੀਆਂ ਦੁਸ਼ਮਣਾ, ਤੂੰ ਉਹੀ ਮੋਤੀ ਹੈ ਨਾ ਜਿਹੜਾ ਇੱਕ ਪਲ ਵੀ ਮਾਂ ਦੇ ਹੀਰੇ ਕੋਲ ਦੂਰ ਨਹੀਂ ਸੀ ਰਹਿੰਦਾ। ਵੇ ਜੇ ਤੂੰ ਮਾਂ ਤੋਂ ਜ਼ਿਆਦਾ ਦੁਸ਼ਮਣਾਂ ਤੇ ਯਕੀਨ ਕਰਕੇ ਮੋਤੀ ਤੋਂ ਪੱਥਰ ਬਣੀ ਗਿਆ ਹੈ ਤੇ ਫਿਰ ਚਾਹ ਪਈ ਬਣਾ, ਅਸੀਂ ਇਸ ਮੈਦਾਨ ਦੀ ਜਿੱਤ ਤੇਰੇ ਨਾਮ ਲਾਨੇ ਆ। ਪਰ ਕੀ ਫਾਇਦਾ ਇਸ ਜਿੱਤ ਦਾ ਜਿਹਦਾ ਜਸ਼ਨ ਮਨਾਉਣ ਲਈ ਯਾਰੀ ਨਾਲ ਨਾ ਹੋਵੇ। ਆ ਹੀਰਿਆ, ਜੀ
ਹੀਰੇ ਨਾਲ ਜਾਤੀ ਕੀਤੀ ਹੈ ਤੇ ਸਿਆਣਿਆਂ ਨੇ ਸੱਚ ਆਖਿਆ ਗੈਰ ਗੈਰ ਹੀ ਹੁੰਦੇ ਨੇ ਅਫਸੋਸ ਵਾਲੀ ਗੱਲ ਹੀ ਹੈ ਨਾ ਮੈਂ ਕਿਹਾ ਜਾਣਿਆ ਓਏ ਮੋਤੀ ਨੇ ਹੀਰੇ ਵਿੱਚ ਕੋਈ ਭੈਣ ਤੇ ਵੇਖਿਆ ਹੀ ਹੋਣਾ ਨਾ ਓਏ ਉਹਦੀ ਵੀ ਤੇ ਘਰ ਜਵਾਨ ਭੈਣ ਹੈਵੇ ਨਾ ਲੱਗਦਾ ਯਾਰ ਮੋਤੀ ਦੀਆਂ ਰਗਾਂ ਚ ਕਿਸੇ ਬੇਗੈਰਤ ਪਿਓ ਦਾ ਖੂਨ ਹੈ ਜਿਹੜਾ ਹੀਰੇ ਵਰਗੇ ਯਾਰ ਦਾ ਦੁਸ਼ਮਣ ਹੋ ਪਿੰਡ ਵਾਲਿਓ ਕੋਈ ਵੀ ਮੇਰੇ ਯਾਰ ਦੇ ਖਿਲਾਫ ਗੱਲ ਨਾ ਕਰੇ ਨਹੀਂ ਤਾਂ ਮਾਰ ਦਿਆ ਨਾ ਜਾਏ ਤੇਰੀ ਆਕੜੀ ਹੋਈ ਤੌਣ ਨੀਵੀਂ ਕਿਵੇਂ ਹੋ ਗਈ ਹੈ ਮੋਤੀ ਨਹੀਂ ਤੇ ਕੁਝ ਵੀ ਨਹੀਂ ਹੀਰੇ ਦਾ ਖਿਆਲ ਫਿਰ ਚੁੱਪ ਕਰਦੇ ਮੋਤੀ ਇਸ ਲਈ ਕਿ ਹੀਰਾ ਤੇਰੇ ਘਰ ਵਿੱਚ ਹਨੇਰਾ ਕਰ ਸਕਦਾ ਰੋਸ਼ਨੀ ਨਹੀਂ ਤੇ ਮੈਂ ਕੀ ਮੁਸੱਲੇ ਤੇ ਬਹਿ ਕੇ ਉਹਦੇ ਨਾਂ ਦੀ ਤਸਬੀਹ ਜਪਦਾ ਰਹਿਣਾ ਵਾ ਜਿਹੜਾ ਤੂੰ ਮੈਨੂੰ ਉਹਦੇ ਤਾਨੇ ਮਾਰ ਰਹੀ ਹੈ ਤੇਰਾ ਸਿਰ ਸੁੱਟ ਕੇ ਸੋਚਣਾ ਇਸ ਗੱਲ ਦੀ ਅਲਾਮਤ ਹੈ ਮੋਤੀ ਕਿ ਤੂੰ ਅਜੇ ਵੀ ਉਹਦੀ ਯਾਦ ਨੂੰ ਦਿਲ 'ਚ ਲਈ ਫਿਰਨਾ ਹੈ ਪੌਂਗੀਆਂ ਨਾ ਮਾਰ ਸ਼ਾਦੋ ਨਾ ਮਾਰ ਪੌਂਗੀਆਂ ਉਹ ਹੀਰਾ ਹੈ ਕੋਈ ਮੇਰੀ ਮਸ਼ੂਕ ਤੇ ਨਹੀਂ ਜਿਹਨੂੰ ਮੈਂ ਹਰ ਵੇਲੇ ਯਾਦ ਕਰਦਾ ਰਹਿਣਾ ਵਾ ਵੇ ਤੇਰੇ ਉਸ ਸੱਜਣ ਨਾਲੋਂ ਤੇ ਉਸ ਸ਼ੇਰ ਖਾਨ ਨੇ ਤੇਰਾ ਮੁਕਾਬਲਾ ਜਿੱਤਣ ਦੀਆਂ ਬਹੁਤ ਖੁਸ਼ੀਆਂ ਮਨਾਈਆਂ ਨੇ ਤੇ ਮੈਂ ਕੀ ਉਹਨਾਂ ਦੇ ਘਰ ਖੁਸਰੇ ਨਚਾਵਾਂ ਵੇ ਲਾਦਿਆਂ ਕੀ ਕਰਾਂ ਜਿਹੜੀ ਗੱਲ ਨੂੰ ਤੂੰ ਮਜ਼ਾਕ ਚ ਪਾ ਰਿਹਾ ਮੋਤੀ ਉਹ ਸੋਹਣਾ ਨੇ ਸੱਚ ਹੈ ਸ਼ੇਰ ਖਾਨ ਨੇ ਸਾਡੀ ਖੁਸ਼ੀ ਸ਼ਰੀਕ ਹੋ ਕੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਤੇ ਪੰਜਾਬ ਦੇ ਗੈਰਤਮੰਦ ਕਿਸੇ ਦਾ ਅਹਿਸਾਨ ਆਪਣੇ ਸਿਰ ਤੇ ਨਹੀਂ ਵਹਿਣ ਦਿੰਦੇ ਤੂੰ ਤੇ ਬੜੀ ਸਿਆਣੀ ਹੋ ਗਈ ਹੈ ਜਵਾਨੀਆਂ ਮਾਣੇ ਮੈਨੂੰ ਛੱਡ ਮੋਤੀ ਤੇ ਨੰਬਰਦਾਰ ਦੇ ਦੁਸ਼ਮਣਾਂ ਦੇ ਸਾਹਮਣੇ ਪਹਾੜ ਬਣ ਕੇ ਖਲੋ ਜਾ ਤੇ ਦੱਸ ਦੇ ਦੁਨੀਆਂ ਨੂੰ ਕਿ ਮੋਤੀ ਕਿੱਧਰ ਦੇ ਵੀ ਸਿਰ ਤੇ ਹੱਥ ਰੱਖੇ ਤੇ ਉਹ ਵੀ ਸ਼ੇਰ ਹੋ ਜਾਂਦਾ ਹੈ ਜੇ ਇਹ ਗੱਲ ਹੈ ਸ਼ਾਦੋ ਤੇ ਫਿਰ ਯਕੀਨ ਕਰ ਲੈ ਅੱਜ ਤੋਂ ਬਾਅਦ ਕੋਈ ਵੀ ਮਾਈ ਦਾ ਲਾਲ ਨੰਬਰਦਾਰਾਂ ਦੇ ਸਾਹਮਣੇ ਸਿਰ ਚੁੱਕ ਕੇ ਨਹੀਂ ਖਲੋ ਸਕਦਾ ਔਰ ਤੇਰੇ ਸਦਕੇ ਜਾਣਾ ਮੁਨਸ਼ੀ ਕਰਮੂ ਔਰ ਜੇ ਤੇਰੀ ਸਕੀਮ ਕਾਮਯਾਬ ਹੋ ਗਈ ਨਾ ਤੇ ਮੈਂ ਉਹਨਾਂ ਦੋਵਾਂ ਦੇ ਟੱਬਰ ਖਾ ਜਾਵਾਂਗਾ ਸ਼ਾਦੂ ਨੂੰ ਚੁੱਕਣ ਜਾਵੇਗਾ ਤੇ ਉਦੋਂ ਮੋਤੀ ਉੱਡਣਾ ਸੱਪ ਬਣ ਕੇ ਹੀਰੇ ਦੀ ਸੰਗੀ ਨਾਲ ਵੱਜੇਗਾ ਕਿ ਨਹੀਂ ਮਾਂ ਸਦਕੇ ਸਿਰ ਸੁੱਟ ਕੇ ਨਾ ਬੈਠਿਆ ਕਰ ਤੈਨੂੰ ਕੀ ਪਤਾ ਹੋਵੇ ਤੇਰਾ ਚੁੱਕਿਆ ਹੋਇਆ ਸਿਰ ਵੇਖ ਕੇ ਮਾਂ ਦੇ ਦਿਲ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ ਸੱਚ ਆਖੀ ਮਾਂ ਤੂੰ ਆਪਣੇ ਪੁੱਤਰ ਦਾ ਚੁੱਕਿਆ ਸਿਰ ਨਹੀਂ ਵੇਖ ਸਕਦੀ ਤੇ ਹੀਰਾ ਮੋਤੀ ਦੇ ਬਗੈਰ ਸਿਰ ਚੁੱਕ ਕੇ ਸਾਹ ਨਹੀਂ ਲੈ ਸਕਦਾ ਵੇ ਚੱਲਿਆ ਪੁੱਤਰਾ ਉਹ ਸਾਏ ਪਿੱਛੇ ਨੱਸਣ ਦਾ ਕੀ ਫਾਇਦਾ ਜਿਹਦੇ ਪਿੱਛੇ ਨੱਸਦਿਆਂ ਨੱਸਦਿਆਂ ਪੈਰ ਜ਼ਖਮੀ ਹੋ ਜਾਣ ਤੇ ਹੱਥ ਫਿਰ ਵੀ ਖਾਲੀ ਰਹਿਣ ਲੈ ਪੁੱਤਰ ਰੋਟੀ ਖਾ ਲੈ ਠੀਕ ਹੈ ਛੱਡੇਗਾ ਤੇ ਦੱਸਾਂਗਾ ਨਾ ਤੇਰੇ ਕੋਲੋਂ ਬਦਲਾ ਲੈਣ ਲਈ ਹੀਰਾ ਤੇਰੀ ਭੈਣ ਸ਼ਾਦੋ ਨੂੰ ਚੁੱਕ ਕੇ ਲੈ ਗਏ ਹੀਰਾ ਤੂੰ ਜਾਂਦੀ ਵਾਰੀ ਇਹ ਵੀ ਕਹਿ ਗਿਆ ਸੀ ਕਿ ਜੇ ਮੋਤੀ ਵਿੱਚ ਜ਼ਰਾ ਜਿਹੀ ਗੈਰਤ ਹੋਈ ਤੇ ਸ਼ਾਦੋ ਨੂੰ ਲੈਣ ਮੇਰੇ ਖੂਨ ਤੇ ਜ਼ਰੂਰ ਆਵੇਗਾ ਓਏ ਹੀਰਿਆ ਆਪਣੀ ਮੌਤ ਆਖੋਏ ਮੋਤੀ ਹੋਸ਼ ਕਰ ਓਏ ਬੇਹੋਸ਼ ਤੇ ਅੱਜ ਤੈਨੂੰ ਮੈਂ ਇਹੋ ਜਿਹਾ ਕਰਾਂਗਾ ਕਿ ਤੇਰਾ ਹਸ਼ਰ ਵੇਖ ਕੇ ਅਗੋ ਤੋਂ ਕੋਈ ਯਾਰ ਕਿਸੇ ਯਾਰ ਦੀ ਇੱਜ਼ਤ ਨੂੰ ਡੰਗ ਨਹੀਂ ਮਾਰੇਗਾ ਚੁੱਪ ਕਰ ਜਾ ਮੋਤੀ ਚੁੱਪ ਕਰ ਜਾ
नहीं तो मेरा कलेजा फाट जाएगा। कलेजा ते मोती दा उदों ही फाट गया सी जदों तो दी पैन अखा मेरी पैन दे पैरां तों दी थल्ले रख थल्ले रख इहदे दे अज़ाब तो बच जाए बदबख्ता पिंड वाल आने की जरूरत ना करे ना करे सिर नीवा करके कदों तक जीता रहना ही रहा तू मोती रेट का जवाब पत्थर ना दा नहीं मिठू जे मैं मोती वर्गा हो गया तो फिर मेरे रिश्ते मोती च फर्क ही रह जाएगा तुम पक्के मोती कौन समझावे के हो जा हीरे मुकतरा ना मुंशी जी बिस्मिल्ला बिस्मिल्ला आज साड़ी ती रानी दे कदम मुबारक साडे घर विच ओए मौजदाए सदी विच कीवें हो गया है मुंशी जी हाय मुंशी कह के सीने विच सट ना मारिया कर तीए जे प्यू कह के गोली भी कड मारे ते आमीन कहांगा पर साडे हुंदिया तेरे चेहरे ते उदासी क्यों है चेहरे दी उदासी वेख के ते पूछ ले के मैं उदास क्यों पर दिल किनू वखावा जेड़ा हीरे दी याद विच रो रो के अन्ना हो गया प्यो नाल खुल के गल करती है मैं तेरी खुशी ले हीरा ते की आसमाना तो चंद ते तारे भी तोड़ के ले आऊं गल्ला बढ़िया कर ले मुंशी पता नहीं इना ते अमल कदों करेगा ओ प्यो ते इतवार की उठ गया ती रानी दा वे हुन ते हीरा किसे होर दी चोली च टिकन लगा है असी ते आज तक ओ सिरे दी चमक भी नहीं देख सके बस एनी सी नी गल ते उदास हो गई ते फिर इस सुन के खुश हो जा कि असी हीरा सिर्फ तेरी तकदीर च लिखा कोई नवी गल कर मुंशी हुण ना गल्ला ने मेरे दिल नु कोई नवी तसल्ली नहीं देनी ते फिर आखरी बार प्यो दी गल ते यकीन कर लेती है ते ए सोच के जश्न मनाओ कि हीरे दी चंज जरूर चढ़ेगी पर वो किसे होर दे घर नहीं तेरे घर दी चौल खाएगी ते फिर मेरा भी आखरी फैसला सुन ले मुंशी जे हीरे दी चंज मेरे कारण आई तो मेरी टोली जरूर उठेगी पर टोली नाल टोल दी आवाज नहीं कल मैं शहादत दी आवाज आएगी तू फिकर न कर शादो हीरे नू मैं तेरे घर आप लेके आऊंगा तू ते मेरी आवाज नाल ही डर गया हीरा किधरे तेरी छुट्टी ते नहीं हो गई हीरा ना ते बड़ी वड्डी शायद है नीरे पर जे बेकदरे दे हथां च आ जावे ते कखां नालों भी हौला हो जावे वी मेरे पैसे तेरे प्यार नाल ही जमीन ते नहीं टिकदे हीरे जे तू मेरे गले दा हार बन जा ते तेरी सांस आसमान तू नूं उच्ची हो जावे ओ सिरे त्रेड़ पै गई जे नूरिया जी दी चमक दी तू आसर चाहे ਹੁਣ ਤੇ ਮੇਰੇ ਤੇ ਜ਼ੁਬਾਨ ਪੱਥਰ ਰਹਿ ਗਿਆ ਵੇ ਮੋਤੀ ਦੀ ਜੁਦਾਈ ਨੇ ਕਿਸੇ ਦਾ ਜ਼ਖਮ ਕਿਉਂ ਬਣਾ ਲਿਆ ਹੀਰਾ ਤੇਰੇ ਮੁਖੜੇ ਤੇ ਹੱਥ ਵਿਖੰਦਾ ਤੇ ਕੋਈ ਹੋਰ ਵੀ ਹੱਥ ਨਾਲੇ ਉਹ
वो तो तेन अपनी इज्जत का दुश्मन समझता है। नहीं लोरिए नहीं हो सकता, यह तो दुख है कि मैं मोती यार बन के समझाना तो मैं अपना दुश्मन समझता है, तो जे मैं वह दुश्मन बन के वे वार करा तो मेरे अपने कलेजे हथ पैदा नूरीए, पता नहीं मैं कहो जहा गुनाह कर बैठा वा कि जिंदी मैं एड्डी वीडी सजा मिल रही है। मैं शक ही नहीं बल्कि यकीन भी यही रहा कि मोती शादू में तेरे खिलाफ कराने नंबरदार शेरखान का हाथ है। नहीं नूरीए, जे ये गल सच है तो फिर मैं दुश्मन का यह जहा टल खड़कावगा कि कोई दुश्मन भी किसी यार नू यार को वक करने की जरूरत नहीं करेगा। वाह मुंशी करमो, तेरी मां ने तेरा नाम ठीक रखिया सी। ओए बदबख्तो, ओए हीरे ते मोती नू पता नहीं इजराइल ने कदों गल लाना, पर आज तुहाडी हवेली च इजराइल दी जरूर आवेगी। टांग फड़ के पूछलते क्यों खलो गया है, तेरी डेढ़ मंदी लाश नू ते मैं कोई तक्के नाल हवेलियों बार सुट देना है। तेरा कोई कसूर नहीं होए नंबरदारा, सब मरण तो पहले बड़ा सुख दे, चंगा किता ये अपने आप ही खड्डी चो निकल के बाहर आ गया। अपनी लाश चुकवा ली पिंड सद्दा भेजते होए हिया, अपने जनाजे पढ़ाने वास्ते मसीतों मौलवी नु बुलवा लो, हीरा पुत्र लगा जाए। जिन्हों मैं खोलना भी चाहूं तो रब की सांह नहीं खोल सकता, अपने नंबर तार आख दो मुंशी के उन्होंने मेरे मोती की इज्जत वाल मेरी अख नाल वेख्या तो उसे मोती की सांह है। मैं तेरे नंबरदार नू पिंड दा जमींदार बना दियांगा। नहीं नंबरदार जी, असि हीरे से वार नहीं जे करना, नहीं जे करना। अनहोनी है इसलिए चलिया नंबरदारा, जे हीरे तू अपने पिंड मार दिता ते सारा पंजाब सानू बुझ दिल ते दगेबाज आखेगा, ते जे हीरे ने ताडे पिंड विच ताडी गर्दन पा दी ते सारी हयाती असी सिर नहीं चुक सकांगे। ते फिर मैं हीरे दी लाश ओदी मां दे सामने ओदे पिंड दे चौकी चंगागा। ओ एक काम मेरे ते छड़ दे नंबरदारा, असी हीरे दी लाश आप नहीं लैके आवांगे, ओदी लाश पिंडों कोई होर लैके आवेगा। ओ हसन खेडन वाला टुर गया ते पा गया डूंगे विकरा। मिठू की गल है, बड़ा सिर सुट के बैठा है। मेरी चूरी वाली ठूठी टूट गई है। की मतलब? मेरा मतलब है वो यार दा हाथ जे मोढ़े तो चुकया जावे ते सिर अपने आप ही सुटिया जांदा है। वे तू किधरे, मोती दी गल ते नहीं कर रहा? ते होर मैं कौडे दी गल करन दिया। ओ चलिए मोती दी जुदाई विच उधर देख, इंसान ते की हैवान में सिर सुट के खलोते ने, खूह दी टंडा उदास ने ते राह भी उन्हों उड़ीक रही ने। बस कर मिठू बस कर, ओदी याद विच ते राणू ने भी बड़े अथरू बगाए ने। राणू आहो मिठू,
राणो की रूह से असला तो मोती की गुलाम हो गई सी, पर इजहार इसलिए नहीं किया। जे मोती ने ठुकरा दिता तो राणो गलिया के कखा तो भी हौली हो जाएगी। तू अपने आप को संभाल राणो, हाले मोती के आसे पास दुश्मनों ने मकारी दी कंधा साढ़े तो भी उच्चिया बना दी ने। मोती साढ़े हर सच में झूठ समझता। तू आप मोती ने मिलके झूठ सचता ने तारा कर लू। मैं तो कई बार मोती ने मिलने की कोशिश की है, पर दुश्मनों ने मैं वो पहुंचने नहीं दिता। तो फिर फैसला सोने रब से छे मिठू, तो आप ही मोती का दिल साफ कर देगा। रब करे इसे तरह ही हो। और तेरा मुंह मारिया सी मोती, नहीं तो जिस तरह हीरा साड़ी हवेली जाके औखा बोलिया सी सौ रब की ओरी लाश बगैर कफन से दफन कर देता। तू नंबरदार है के गोरकुन जवानिया माने। जे तू हीरे तो डरना है मोती तो चुप करके बह जा। मैं हीरे नु जी मौत मारांगा कि ओदी लाज की शनाखत तू ही नहीं कर सकेगा। ना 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 ना, बहुती गर्मी ना खाया कर, यरगान हो जांदा है जवानिया माने। मोती इन्हां नु समझा है नंबरदारा, मोती ते कदी मौत कोलो भी नहीं डरिया, हीरा ते फेर एक ममूली जा इंसान है। ओए एवे गुस्से विच ना आ मोती, तेरी सौ जे तेरा डर ना हुंदा ते हीरे दियां लत्तां बाहां भन के उन ते हुण केड़ा तूफान आ गया मुंशी। मैं अज हीरे दियां लत्तां बाहां भन के ओदी अज मोई लाश चौक दे पिंड तम जांगा। हाको क्यों तैश जाके अपना हशर तंबाकू वर्गा कराना है। हीरे दी तौर सिर्फ मोती पन सकता है, ते आज मैं पन के बखावांगा। वो तेरे सदके जावा मोती, गल करके कलेजे च ठंड पा दी। ओ जे तू एडे ही बहादुर से मोती तो उसले किथे से, इसलिए हीरा तेरी पैन छादों नु चुके खूह ते लाई सी। ओए मोती ने ते उसे दिन हीरे नु कबर दी मिट्टी थले दब देना सी नंबरदारा, जे शादो दे लई फरिश्ता बन के नाल दी। पर अज मैं राजचाण वाली हर दीवार नु एक ही ठुड्डे नाल ढा देंगा। ओए ते फिर असी ओदा बदला इस तरह लै सकने। हीरे ने साडी धी शादो नु चुकिया सी ते असी ओदे बदले विच हीरे दी मंग नूरी नु चुक लियावांगे। मशवरा ते चंगा दित्ते बुड्ढी खोपड़ी वालिया, अज तो नूरी हीरे दी नहीं मोती दी मंग बढ़ के रवेगी मोती दी। ओ एकी किते मुंशी? ओ एक चुप करके बह जा नंबरदारा, चुप कर। सिर्फ उस वेले दी इंतजार कर। मोती हीरा किथे वे? मैनू यकीन सी मोती तू हीरे वर्गे यार दे बगैर नहीं रह सकता। हीरे वर्गे बेगैरत यार नू कोई भी गैरतमंद जवान भुल नहीं सकता, पर अज असी तैनू भी अपने दिल दी मुंदरी विच चढ़ लिया जवानिया माणे। मोती मैं मोतियां कोडियां वाला सप ते नहीं जिदे कोलो डरन लगी। मेरे कोला मैं तेनू डंग मारन ते नहीं लगा। गल ले सोच के कर मोती, कि मैं हीरे दी मांग होने वालों तेरी परजाई हूं। मैं मन्नांगा ते फेर ना। एक ही कह रहे मोती? मोती एहो ही मोती जरा तू उससे नाल कह रही है। प्यार नाल करेंगी ते असी भी हकदार बन जावांगे। गैरत मन सजण होके बेगैरत दुश्मन आलियां गल्ला ना कर मोती। जे हीरे नू तेरी बेगैरती दा पता लग गया ते उन्हें तेरा सिर मोड़े उते नहीं रहन देना। ओ हीरा तलवार ते नहीं। वे पंजाब दे गैरतमंद गबरू ते तलवार तो भी तेज होंदे ने मोती। पर ओ सामने ते आए जे ओ तलवार है ते मैं भी हथोड़ा, ते अज मैं तेरी उस तलवार दा मुंह इस हथोड़े नाल चिपो चिप करके तैनू ले जाना है। मोती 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 करदी रवेंगी या इस मोती नू अपने गल का हार भी बनाएंगी? आ आ इस मोती चूर नू खा ले, खा ले। मोती वे
बिस्मिल्ला शुक्र है तू ताड़ चुक के मेरे सामने ते आया है जवानियां माने एहो ही ते मैं चांदा सा ओए मेरे सबर दी हद ना टप मोती किधरे ना वे के मैं तेरे सिर लान दा गुनाह कर बैठा ओए मेरे सिर ते एटम बम भी फट जाए ते नहीं ले एनी हत ना चुक मोती हत खुदा दा वैर होंदी मैं हत चुकण नहीं आया नूरी नु चुकण आया नूरी नु मोती अपने नए सजना कह दे मैं बहुत छेती नूरी नु अपनी नूह बना रही
जुर्म करन दी की लोड़े जवानियां माने ए झूठ नहीं सच्चे मोती मैं नूरी नू हीरे दी नहीं तेरी रंग देखना चाहनिया सुआ जोड़ा ते मैं उन्हें उसे दिन ही पा देना सी पर जे मां ना आ जांदी ते वे तू जिस मां दा ताबेदार बन रहे उन्हें अपने सके पुत्र दे सिर ते सिरे रखन लई तेरे वल कंड कर लईए नूरी नू जे तू अपनी परजाई बनाना चाहनी है ते फिर दुआ करो मां मेरे सामने ना आए जिन्नू लोकी रब दा दूजा रूप कहंदे ने ओ इसलिए कि मोती मां नू वेख के पुत्तर बन जांदा है दुश्मन नहीं मेरी एक गल चंगी तरह याद रखी मोती मां दी शक्ल वेख के तू ते पुत्तर बन सकने पर शादो ती कदे नहीं बन सकती जानदे वेले ਕੋਈ ਵੇਖ ਲੈਗਾ ਓਏ ਕਿੰਨੇ ਵੇਖਣਾ ਅੜਿਆ ਤੇ ਮੈਂ ਕਦੋਂ ਦਾ ਹੋਇਆ ਹੁਣ ਤੇ ਮੈਂ ਟੁੰਗਿਆ ਗਿਆ ਮੈਂ ਕਿਹਾ ਵਿਆਹ ਵਾਲਾ ਘਰ ਹੈ ਹਰ ਬੰਦਾ ਆਪਣੇ ਕੰਮੋ ਕੰਮ ਲੱਗਾ ਹੈ ਆ ਜਾ ਆ ਜਾ ਵੇ ਫਿਟੇ ਮੈਂ ਤੇਰਾ ਮਿੱਠੂ ਮਾਂ ਜੀ ਤਰ੍ਹਾਂ ਨਾ ਬੋਲ ਵੇ ਦੇਰ ਤੱਕ ਮਾਂ ਦੀ ਬੇਹਿਆ ਨਾ ਹੋਵੇ ਤੇ ਮਾਂ ਜੀ ਉਹ ਪੈਸੇ ਇਹ ਫੜ ਸੇਰਾ ਤੇ ਚੱਲ ਕੇ ਹੀਰੇ ਨੂੰ ਬੰਨ ਅੱਛਾ ਵੇ ਕੀ ਹੋ ਗਿਆ ਵੇ पता नहीं की हो गया मां जी चल बैठो चलो चलो अगर लगो जी अगर मैं तो वही जफी पाल है ले भाई पा ही रहा फटाफट सेरा बन के ते साइकिल ते बह जा गिरे ना होए के चाचे खुशी दे चौल सानू डीक डीक के बेहोशी हो जान की गल है हीरिया इस खुशी दे मौके ते भी तू उदास है खैर ते वे कुछ नहीं मां मोती याद आ गया सी वे चलिया पुत्रा ते किन्नी वारी आखिए एहो जे खाब ना वेख्या कर जिन्हां दी ताबीर ना होवे चल मेरा सोना पुत्र सिरा बन ले मां हीरा मिठू तेरे दिल विच मोती वर्गी जगह ते नहीं बना सकता पर हुक्म मान दई ते हाथ मोती दे समझ के सिरा बन ले मैं समझागा तू मैनू अपना मोती बना लिया तू सच कह रहा बच्चो पर हीरे नू मोती दे हत्था दी पहचान बड़ी चंगी तरह है मैं मोती तो बगैर सेरा नहीं जबर रहा हीरे ते फिर इना याद रखी मिठू नू तेरे सिर ते सिरे बनन लई समुंदर दी आखरी तह विचों भी मोती लभ के लियाना पिया ते रब दी सौ अपनी जान दे के भी मोती लग के लियाऊंगा मोती दे होंदिया हीरे दा सिर ते ले सकता है पर उस सिर ते सेरा नहीं बनिया जा सकता वो ऐसी ही ते कोई चाहने मोती पुत्र तू दुश्मन दे घर मौत दी नौबत उदो वजाई जदों ओदे घर खुशियां दे नगारे वज रहे हों जे तेरे होंदिया हीरा तेरी सिद नूरी नूं व्याह के लै गया ते असी जीवन दी जान मर जावांगे एक किवें हो सकदा मुंशी ਸਾਡੇ ਆਉਂਦੇ ਆ ਮੋਤੀ ਦੀ ਜ਼ਿੱਦ ਨੂੰ ਇਹਨਾਂ ਤੇ ਕੀ ਸਾਰੀ ਦੁਨੀਆ ਇਕੱਠੀ ਹੋ ਕੇ ਆਲੇ ਤੇ ਨਹੀਂ ਵਿਆਹ ਸਕਦੀ ਤੇ ਫਿਰ ਦੇਖ ਕੇ ਇਸ ਗੱਲ ਦੀ ਇਹ ਕਾਸੂ ਹੱਤਾਂ ਇੱਕ ਬਰਛੀਆਂ ਤੇ ਕੋਲੇ ਤੇ ਕਾਠੀਆਂ ਪਾ ਕੇ ਹੀਰੇ ਦੇ ਪਿੰਡ ਆ ਜਾ ਤੇ ਮੈਂ ਹੀਰੇ ਦੀ ਜਨ ਚੜਨ ਤੋਂ ਪਹਿਲਾਂ ਉਹਦਾ ਜਨਾਜ਼ਾ ਚੁਕਾ ਦਿਆਂਗਾ ਨਹੀਂ ਓਏ ਨੰਬਰਦਾਰਾ ਨਹੀਂ ਹੀਰਾ ਦੁਸ਼ਮਣ ਵੀ ਮੇਰਾ ਹੈ ਤੇ ਉਹਦੇ ਸ਼ਗਨਾਂ ਦੇ ਜੋੜੇ ਨੂੰ ਕਫਨ ਵਿੱਚ ਵੀ ਮੈਂ ਬਦਲਾਂਗਾ ਨੂਰੀ ਜ਼ਿੱਦ ਵੀ ਮੇਰੀ ਹੈ ਤੇ ਉਹਦੇ ਨਾਲ ਚਾਰ ਕਲਮੇ ਵੀ ਮੈਂ ਹੀ ਪੜਾਂਗਾ
ਉਹ ਤੇਰੀ ਕੰਢ ਨੰਗੀ ਨਹੀਂ ਆਉਣ ਲਵਾਂਗੇ ਮੋਤੀ, ਤੇ ਤੇਰੀ ਇਹੋ ਜਿਹੀ ਜੰਗ ਚਾੜਾਂਗੇ ਵੀ ਸਾਰੀ ਦੁਨੀਆਂ ਜਦੋਂ ਮਿਸਾਲ ਨਾ ਹੋਵੇ। ਆਵੇ ਆਪੂ ਤੂੰ ਹੀਰੇ ਨੂੰ ਕਤਲ ਕਰਕੇ ਤੇ ਨੂਰੀ ਨੂੰ ਰੰਨ ਬਣਾ ਲਿਆ ਮੋਤੀ, ਤੇ ਮੈਂ ਤੇਰੀ ਭੈਣ ਸ਼ਾਦੋ ਦੇ ਗੱਲ ਹੀਰਾ ਪਾ ਕੇ। ਜੇ ਹੀਰੇ ਦੀ ਟੋਲੀ ਸ਼ਾਦੋ ਨਹੀਂ ਪੈ ਸਕੀ ਤੇ ਫਿਰ ਨੂਰੀ ਵੀ ਸ਼ਗਨਾਂ ਦਾ ਜੋੜਾ ਨਹੀਂ ਲੱਠੇ ਦਾ ਕਫਨ ਪਾਏਗੀ। ਮੁਨਸ਼ੀ ਜੀ ਤੁਸੀਂ ਸਾਨੂੰ ਵੇਖ ਕੇ ਹੈਰਾਨ ਕਿਉਂ ਹੋ ਗਈਆਂ ਸ਼ਾਦੋ? ਇਹ ਨਿੱਕਾ ਨੰਬਰਦਾਰ ਹੀਰੇ ਕੋਲੋਂ ਘੱਟ ਸੋਹਣਾ ਤੇ ਨਹੀਂ? ਇਹ ਕੀ ਕਹਿ ਰਿਹਾ ਮੁਨਸ਼ੀ? ਆਹ ਹਾ ਹਾ ਹਾ, ਗੁੱਸੇ ਚ ਬੋਲ ਕੇ ਤੇ ਜੀ ਕਹਿਣਾ ਵੀ ਭੁੱਲ ਗਈ ਹੈ। ਓਏ ਹੀਰੇ ਨੂੰ ਤੇ ਮੋਤੀ ਨੇ ਕਤਲ ਕਰ ਦੇਣਾ, ਹੁਣ ਤੂੰ ਇਹਨੂੰ ਹੀਰਾ ਸਮਝ ਕੇ ਆਪਣੇ ਦਿਲ ਦੀ ਮੁੰਦਰੀ ਵਿੱਚ ਜੜ ਲੈ ਮਾਰੀਏ ਮੋਮਬਤੀਏ। ਕਿਉਂ ਬਣ ਦਲਾਲ ਨਾ ਬਣ ਮੁਨਸ਼ੀ, ਤੇਰੇ ਸਿਰ ਦਾ ਤਾਜ ਮੈਂ ਬਣ ਕੇ ਆਇਆ ਸ਼ਾਦੋ, ਤੇ ਤੂੰ ਮੁਨਸ਼ੀ ਮੁਨਸ਼ੀ ਕਰ ਰਹੀ ਹੈ। ਦੇਖ ਤੇਰੇ ਵਰਗੇ ਕੁੱਤੇ ਨੂੰ ਤਾਂ ਮੈਂ ਕਦੀ ਰੋਟੀ ਦਾ ਟੁਕੜਾ ਵੀ ਨਹੀਂ ਪਾਇਆ। ਪਹਿਲਾਂ ਮੈਨੂੰ ਇਸ ਮੁਨਸ਼ੀ ਨਾਲ ਤੇ ਗੱਲ ਕਰ ਲੈਂਦੇ ਜਿਹੜਾ ਇਹ ਕਹਿੰਦਾ ਸੀ ਕਿ ਮੈਂ ਤੇਰਾ ਪਿਓ ਹਾਂ। ਹਾਏ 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 ਹਾਏ, ਸਿਰਫ ਮੂੰਹ ਪਿਓ ਕਹਿਣ ਨਾਲ ਪਿਓ ਨਹੀਂ ਬਣ ਜਾਂਦਾ, ਚੱਲੀਏ ਜਦ ਤੱਕ ਨਿਯਤ ਨਾ ਹੋਵੇ। ਅਸੀਂ ਤੈਨੂੰ ਤੇ ਮੋਤੀ ਨੂੰ ਸਿਰਫ ਹੀਰੇ ਦੇ ਖਿਲਾਫ ਇਸ ਲਈ ਕੀਤਾ ਸੀ ਕਿ ਇੱਕ ਕਤਲ ਹੋ ਜਾਏਗਾ ਤੇ ਦੂਜਾ ਫਾਂਸੀ ਚੜ ਜਾਏਗਾ, ਫਿਰ ਸਾਰੇ ਮੈਦਾਨ ਵਿੱਚ ਸਾਡੇ ਅੱਗੇ ਸਿਰ ਚੁੱਕਣ ਵਾਲਾ ਕੋਈ ਨਹੀਂ ਹੋਵੇ। ਉਹ ਦਿਨ ਖੂਹ ਤੇ ਵੀ ਤੈਨੂੰ ਮੈਂ ਲੈ ਗਿਆ ਤਾਂ ਛਾਦੋ, ਹੀਰਾ ਨਹੀਂ। ਹੁਣ ਤੂੰ ਪੱਕੇ ਹੋਏ ਫਲ ਵਾਂਗੂ ਸਾਡੀ ਝੋਲੀ ਵਿੱਚ ਡਿੱਗ ਪਾ ਭਾਗਾਂ ਵਾਲੀਏ। ਤੇ ਫਿਰ ਸਮਝ ਲੈ ਮੱਕਾਰ ਦੁਸ਼ਮਨਾ, ਸ਼ਾਦੋ ਕਾਫਰ ਸਿਰਫ ਚੰਦ ਦਿਨਾਂ ਲਈ ਹੋਈ ਸੀ, ਤੇਰੇ ਵਰਗੇ ਕਮਜ਼ੋਰ ਪਿਓ ਦਾ ਅਸਲ ਰੂਪ ਵੇਖ ਕੇ ਫਿਰ ਤਾਂ ਮੁਸਲਮਾਨ ਹੋ ਗਈ ਏ ਸ਼ਾਦੋ। ਪਰ ਅੱਜ ਤੋਂ ਲੈ ਹਰ ਜੇ ਕੁੱਤੇ ਦੀ ਮੌਤ ਮਾਰਾਂਗੀ, ਕਿਆ ਕਰ ਤਾਂ ਕੋਈ ਵੀ ਮਾਂ ਤੁਹਾਡੇ ਵਰਗਾ ਬੇਗੈਰਤ ਪੁੱਤਰ ਜੰਮਣ ਦੀ ਜੁਰਅਤ ਨਾ ਕਰ ਸਕੇ। ਬੜਾ ਪਟਾਕ ਰਹੀ ਹੈ ਵੀ ਨੰਬਰਦਾਰਾ, ਇਹਨੂੰ ਬਾਹ ਦੀਆਂ ਪਟਾਰੀ ਚ ਰੱਖ ਕੇ ਤੇ ਫੇਰ ਸੂ। ਅੱਲਾ ਅੱਲਾ ਕਰਨੀ ਸ਼ੁਰੂ ਕਰ ਦੇਵੇ ਬੁੱਢਿਆ। ਤੂੰ ਆਪ ਆ ਗਏ ਯਾ ਤੈਨੂੰ ਮੌਤ ਲੈ ਆਈਏ? ਇਸ ਭੈਣ ਦਾ ਨੰਗਾ ਸਿਰ ਕੱਜ ਤੇ ਆਏ, ਨਹੀਂ ਤੇ ਰੱਬ ਦੀ ਸਾਂ ਤੇਰੀ ਲਾਸ਼ ਦਾ ਮੂੰਹ ਕੱਢਣ ਵਾਲਾ ਕੋਈ ਨਹੀਂ ਹੋਏਗਾ। ਆ ਮਿੱਠੂ ਇੱਥੋਂ ਦਫਾ ਹੋ ਜਾਏ, ਨਹੀਂ ਤੇ ਮੈਂ ਤੇਰੀ ਆਪਣੀ ਧੀ ਦੇ ਪੈਰਾਂ ਤੇ ਡਿੱਗ ਕੇ ਮਾਫੀ ਮੰਗਾ ਮੁਨਸ਼ੀ। ਸ਼ਾਦੋ ਜਿੰਨੀ ਛੇਤੀ ਹੋ ਸਕਦੇ ਮੋਤੀ ਕੋਲ ਪਹੁੰਚਾ ਤੇ ਉਹਨੂੰ ਜਾ ਕੇ ਦੱਸ ਦੇ ਕਿ ਤੇਰੀ ਇੱਜ਼ਤ ਬਲ ਹੀਰੇ ਦੇ ਹੱਥ ਨੇ ਸੀ ਬਣਾਇਆ, ਇਹਨਾਂ ਬਗਾਵਤਾਂ ਨੇ ਬਣਾਇਆ ਸੀ। ਨਹੀਂ ਨਹੀਂ Thank you.
ਮੋਤੀ ਆ ਗਿਆ ਹੈ। ਦੇਖ ਲਿੱਤਾ ਜੇ ਨੰਬਰਦਾਰੋ, ਮੋਤੀ ਦੀ ਜੰਜ ਦਾ ਇਸਤਕਬਾਲ ਕਰਨ ਲਈ ਕੌਣ ਆਇਆ? ਉਹੀ ਜਿਹਨੇ ਆਪਣੇ ਹੱਥੀ ਆਪਣੀ ਮੰਗ ਨੂੰ ਸਾਡੇ ਹਵਾਲੇ ਕਰਨਾ ਹੈ। ਉਹ ਜੇ ਸਾਡੇ ਹਵਾਲੇ ਨਾ ਕਰੇਗਾ ਤੇ ਮੈਂ ਇਹਦੇ ਘਰ ਫੂੜੀਆਂ ਨਾ ਪਾ ਦੇਵਾਂਗਾ। ਫੂੜੀਆਂ ਪਾਉਣ ਦੀ ਕੀ ਲੋੜ ਹੈ ਨੰਬਰਦਾਰ? ਇਹ ਤੇ ਪਹਿਲਾਂ ਹੀ ਸਾਡੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਣ ਆਇਆ। ਮਾਫੀ ਮੰਗਣ ਨਹੀਂ ਆਇਆ ਮੋਤੀ, ਤੇਰੇ ਵਰਗੇ ਬੇਪਰਵਾਹ ਯਾਰ ਨੂੰ ਤੇਰੇ ਬਣਨ ਦਾ ਵਾਅਦਾ ਯਾਦ ਕਰਾਉਣ ਆਇਆ ਵਾ, ਜਿਹੜਾ ਤੂੰ ਕਦੀ ਮੇਰੇ ਨਾਲ ਕੀਤਾ। ਤੇਰਾ ਬਚੇਗਾ ਤੇ ਜ਼ਰੂਰ ਬਚੇਗਾ, ਪਰ ਤੇਰੇ ਸਿਰ ਤੇ ਨਹੀਂ, ਮੇਰੇ ਸਿਰ ਤੇ। ਨੂਰੀ ਵੀ ਨਿਕਾਹ ਕਰੇਗੀ ਤੇ ਜ਼ਰੂਰ ਕਰੇਗੀ, ਪਰ ਤੇਰੇ ਨਾਲ ਨਹੀਂ, ਮੇਰੇ ਨਾਲ। ਆਸ ਕਰ ਮੋਤੀ, ਓਏ ਇਸ ਸਿਰ ਨੂੰ ਤੇਰੇ ਸਾਹਮਣੇ ਚੁੱਕਦਿਆਂ ਮੁੱਦਤਾਂ ਹੋ ਗਈਆਂ ਨੇ। ਜੇ ਮੈਂ ਸਿਰ ਚੁੱਕ ਲਿਆ ਤੇ ਤੂੰ ਇਸ ਦੁਨੀਆਂ ਤੋਂ ਚੁੱਕਿਆ ਜਾਏਗਾ। ਇਸ ਤਰ੍ਹਾਂ ਨਾ ਕਰ ਮੇਰੇ ਯਾਰਾ, ਇਸ ਤਰ੍ਹਾਂ ਨਾ ਕਰ। ਇੱਕ ਨਿੱਕਾ ਜਿਹਾ ਹੀਰਾ ਹੋ ਕੇ ਉਦਾਈ ਦਾਅਵੇ ਕਰਨਾ ਹੈ ਜਵਾਨੀਆਂ ਮਾਂ? ਉਦਾਈ ਦਾਅਵੇ ਪੁਲਸਿਲ ਤੇ ਬੇਗੈਰਤ ਕਰਦੇ ਨੇ ਮੋਤੀ, ਗੈਰਤਮੰਦ ਤੇ ਬਹਾਦਰ ਨਹੀਂ। ਓਏ ਓਏ ਓਏ, ਗੈਰਤਮੰਦ ਤੇ ਡੋਲੀ ਨੂੰ ਮੋਢਾ ਦਿੰਦੇ ਨੇ, ਜੰਜ ਟੱਕ ਕੇ ਨਹੀਂ ਖਿਲਾਉਂਦੇ। ਲੱਗਦਾ ਤੇਰੇ ਖੂਨ ਨਾਲ ਆਸਮਾਨ ਦਾ ਰੰਗ ਲਾਲ ਕਰਨਾ ਪਵੇਗਾ, ਮੋਤੀ ਕਰਨਾ ਪਵੇਗਾ। ਨੂਰੀ ਨੂੰ ਬਾਹਰ ਕੱਢੋ ਹੀਰਿਆ। ਜੂਨ ਜੋਗਾ ਤੇ ਹਮੇਸ਼ਾ ਤੇਰੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਦਾ ਰਿਹਾ। ਮੈਂ ਦੁਸ਼ਮਣਾਂ ਦੇ ਆਖੇ ਤੇ ਲੱਗ ਕੇ ਤੇਰੇ ਹੱਥੋਂ ਇਹਦੇ ਤੇ ਜ਼ੁਲਮ ਕਰਾਉਂਦੀ ਰਹੀ ਹਾਂ। ਸ਼ਾਦੋ ਇੱਕ ਗੱਲ ਯਾਦ ਰੱਖੀ ਵੀਰਾ, ਇਹੋ ਜਿਹੇ ਹੀਰੇ ਕਦੀ ਕਦੀ ਮਿਲਦੇ ਹੁੰਦੇ ਨੇ, ਜੇ ਹੋ ਸਕੇ ਤੇ ਭੈਣ ਨੂੰ ਵੀ ਮਾਫ ਕਰ ਦੇਣੀ। ਤੈਨੂੰ ਤੇ ਮੈਨੂੰ ਹੀਰੇ ਦੇ ਖਿਲਾਫ ਕਾਫਰ ਕਰਨ ਵਾਲੇ ਇਹ ਨੰਬਰਦਾਰ ਨੇ। ਨੰਬਰਦਾਰ Oh.
ਨਾ ਮੋਤੀ ਓਏ ਬੇਈਮਾਨਾ ਇਹਨਾਂ ਤੇ ਦੁੱਖ ਤੇਰੇ ਹੱਥ ਚੁੱਕਣ ਦਾ ਨਹੀਂ ਸੀ ਆਇਆ ਜਿੰਨਾ ਤੇਰੇ ਹੱਥ ਜੋੜ ਦਾ ਆਇਆ ਇਹ ਹੱਥ ਆਪਣੇ ਸਾਹਮਣੇ ਤਾਂ ਜ਼ਿੰਦਗੀ ਬਚੇ ਰਹਿ ਸਿਰ ਚੁੱਕ ਲੈ ਮੋਤੀ ਸਿਰ ਚੁੱਕ ਲੈ ਮੇਰੇ ਸੀਨੇ ਨਾਲ ਲੱਗ ਜਾ ਤੂੰ ਮੇਰੀ ਜਾਨ ਰੱਖੀ ਯਾਰੀਆਂ ਦਾ ਮਾਣ ਯਾਰੀ ਟੁੱਟੇ ਨਾ।